स्वागत निगाह जिया नू गलत गीत वेख रहे सारे दर्शकों का। हर रोज़ असी किसी न किसी विषय उत्ते गल्ला करते हाँ ते गीत भी सुनाते हाँ, पर आज दा प्रोग्राम बहुत ही खास होने वाला है। कहते हैं कि हसना खेडना मन का चाओ। जो असी हसते खेडते ना तो जिंदगी बड़ी रंगीन लगती है। हसण तो बिना तो असी फिक्के जे जापते रहने, एवें मूँह मरझाए जे रहिंदे आ। जे किते हासा ठट्ठा ना होवे ना साडे गीतां विच, लै कह लो साडे बोलां दे विच कह लो, जां असी चार बंदे किते रल के बैठे होए किते हासा मजाक ना होवे ना, तो फिर वो ज़्यादा भरपूर कदे भी वो गलबात नहीं रहिंदी। अगर यादां नूं तुसीं सोहणियां तरहां नाल संजो के रखना चाहुंदे हो, किते ना किते हासा मजाक जिहड़ा है वह होना ही चाहीदा है। और हासा मजाक इस तरह का जिस दे विच कई बार इदां भी हुंदा है कि सानूं कोई ना कोई राह मिल जाता है, जां सानूं कोई ना कोई इस तरह की गल ही कोई सुना जाता है कि सच्ची वह समाज के लिए जरूरी भी हुंदी है ते चंगी भी हुंदी है। साडे डीडी पंजाबी दे बहुत ही खास प्रोग्रामां दी जेकर असी गलबात करिए तां हमेशा जतनशील होंदे हाँ कि इहो जिहे प्रोग्राम बनाईए जिन्हां विच हासे भी असी करिए और नाल दी नाल कुछ समाज नूं सीधे राह ते पाउण दे लई निक्का जिहा जिहड़ा हैगा उह सुनेहा भी दे दईए। अज जिहड़े खास साडे माहिर मेहमान अज जिहड़े होणगे हासियां उत्ते असी गल्लां बातां करांगे, हासियां दा पिटारा खोलांगे। पर उस तों पहलां इक छोटी जिही झलक देखदे हां जिन्हां ने दूरदर्शन दे खास प्रोग्राम तेरी मेरी तूतू मैमै दे विच इक अपना कलाकारी दा अंदाज़ा दिखाया। आओ बिना देरी तो वेखदे हां इह प्रोग्राम दी इक झलक। इंश्योरेंस नहीं कराणी, जो मर्जी बोली चल कल्ला। इक ते बनदी ए, इन्ना टाइम लाया। मैं नहीं कराउणी। ऐ ते अंदर कराणा चाहुंदे वे। बोली चल। नहीं करानी ती, नहीं करानी, इधर नहीं करानी, इदा नहीं मनना ती। कोई गल नहीं, साढ़े को बड़े तरीके। भरजाई जी, भरजाई, भरजाई। ये की बदतमीजी है? ये बदतमीजी नहीं, तुसी बदतमीज हो। मैं तो भरजाई जी नूं आवाज मारदा पिया। भरजाई जी, आ गए। भरजाई जी सत श्री अकाल। ना पहला वाली बई होगी, मैं ही तो चाह दे के गई सी। बस साडा काम ही इदा, जिन्नी बारी मिली उन्नी बारी सत श्री अकाल बुलाई दी। मैनर्स बहुत ने सानू। इनूं चाह देण दी की लोड़ सी? एक मिनट एक मिनट, मैं तुहाडे चाह पूरे करदा। इधर मैं दसदा, एक मिनट इधर आवां। भरजाई बैठ के देखो। भरजाई जी, मैं इको गल कहना चाहना, संतुष्ट महाजन इंश्योरेंस कंपनी तो आया। तुसी इन्ने चंगे, इन्ने स्वीट, इन्ने प्यारे, खानदानी लगते हो वेखो शकल तो ही। देखो गल तुसी गलत कीती है, पर मान लो जे तुहाडी जनानी किसे नाल चली भी जांदी, कल्ले रह जांदे हो, उहदे वास्ते भी साडे कोल पॉलिसी हैगी। मेरी गल गल तो सुनो, गल सुनी दी हुंदी पहला भाजी, ऐवें नहीं औखी हो जाईदा। तुहाडे फायदे दी गल दसण दिया, एक मिनट इधरों भरजाई नाल गल करनी मैं माड़ी जी। ओए मैं ना मार इत्थे कर लैंदा। देखो भरजाई जी, जिद्दां दा इस बंदे दा सुभाअ है ना, रे रब दा ना तुहानूं तुसीं कट्टण दे, पर मैनूं पता जे ना सुधरिया कल नूं तुहाडी सहन शक्ति हो जाणी खतम, ते तुसीं बेलना लै के इस बंदे दा मत्था पाड़ देणा। सही कह रहा ना मैं? इह तुहाडी गल बिलकुल ठीक है, किसे दिन ना इदां हो ही जाना मेरे को। उदे वास्ते भी ना एक पॉलिसी हैगी मेरे को, MPP। MPP? MPP मतलब मत्था पट्टा पॉलिसी। हाँ उदे च पता की फायदा, कल नू मान लो मत्था ते चलो तुसीं बेलना मार के पाड़ता, हुण ओह ते दुबारा ठीक नहीं हो सकदा, उहनू ठीक कराउण वास्ते होस्पिटल जाना पैना, उत्थे उहनां ने लाउणे टांके। बस जिहड़ी सूई ते धागा वरतना ना उत्थे डाक्टर ने, ਉਹ ਸਾਡੀ ਕੰਪਨੀ ਪ੍ਰੋਵਾਈਡ ਕਰੇਗੀ। ਮੇਰੀ ਗੱਲ ਸੁਣ। ਕੀ ਬਾਤ ਹੈ, ਇਹੋ ਜੇ ਇੰਸ਼ੋਰੈਂਸ ਪਾਲਿਸੀਆਂ ਵਾਲੇ ਹੋਣ, ਮੈਂ ਤਾਂ ਕਹਿੰਦੀ ਘਰ ਘਰ ਦੇ ਵਿੱਚ ਹਾਸੇ ਹੋਣ। ਅੱਜ ਸਾਡੇ ਘਰ ਦੇ ਵਿੱਚ ਕੌਣ ਪਹੁੰਚਿਆ ਹੈ ਜਿਨ੍ਹਾਂ ਦਾ ਆਪਣਾ ਹੀ ਘਰ ਹੈ? ਰਮੇਸ਼ ਕੁਮਾਰ ਮਿੰਟੋ, ਬਹੁਤ ਨਿੱਘਾ ਜੀਆ ਨੂੰ TV ਅਤੇ ਫਿਲਮ ਦੇ ਕਮੇਡੀਅਨ ਨਾਮਵਰ ਨਾਮ, ਔਰ ਵੱਖ ਵੱਖ ਪ੍ਰੋਗਰਾਮਾਂ ਦੇ ਵਿੱਚ ਦੂਰਦਰਸ਼ਨ ਦੇ ਵਿੱਚ ਆਪਣੀ ਕਲਾਕਾਰੀ ਦਾ ਜ਼ੋਹਰ ਦਿਖਾ ਚੁੱਕੇ ਨੇ। ਸੋ ਤੁਹਾਡੇ ਆਪਣੇ ਘਰ ਦੇ ਵਿੱਚ ਨਿੱਘਾ ਜੀ ਆਇਆਂ ਨੂੰ ਸਤਿ ਸ਼੍ਰੀ ਅਕਾਲ ਜੀ, ਨਮਸਤੇ, ਆਦਾਬ ਪਹਿਲਾਂ ਤਾਂ ਦੇਖਣ ਵਾਲਿਆਂ ਨੂੰ, ਔਰ ਕਮਲ ਜੀ
ਤੁਹਾਡਾ ਵੀ ਬਹੁਤ ਬਹੁਤ ਸ਼ੁਕਰੀਆ ਕਿ ਤੁਸੀਂ ਮੈਨੂੰ ਦਰਸ਼ਕਾਂ ਦੇ ਰੂਬਰੂ ਹੋਣ ਦਾ ਅੱਜ ਮੌਕਾ ਦਿੱਤਾ ਜੀ। ਔਰ ਜਦੋਂ ਨਾ ਹਾਸਰਸ ਦੀ ਅਸੀਂ ਗੱਲ ਕਰਦੇ ਹਾਂ, ਤੁਹਾਡੀ ਇੱਕ ਝਲਕ ਦੇਖੀ ਆ ਅਸੀਂ, ਬਹੁਤ ਹੀ ਖੂਬਸੂਰਤ ਸੀ ਔਰ ਬੜਾ ਹੀ ਮਕਬੂਲ ਸਾਡਾ ਇਹ ਪ੍ਰੋਗਰਾਮ ਹੈ ਨਾ, ਤੇਰੀ ਮੇਰੀ ਤੂੰ ਤੂੰ ਮੈਂ ਮੈਂ। ਔਰ ਜਦੋਂ ਕਲਾਕਾਰੀ ਦੀ ਸ਼ੁਰੂਆਤ ਦੀ ਗੱਲ ਕਰਦੇ, ਕਲਾਕਾਰ ਨੂੰ ਜ਼ਰੂਰ ਪੁੱਛਿਆ ਜਾਂਦਾ ਹੈ ਕਿ ਇਹ ਸ਼ੁਰੂਆਤ ਕਦੋਂ ਹੋਈ, ਇਹ ਚੇਤਕ ਕਦੋਂ ਲੱਗੀ ਤੁਹਾਨੂੰ? ਮਤਲਬ ਲੋਕ ਤਾਂ ਸ਼ੁਰੂਆਤ ਕਰਦੇ, ਐਕਚੁਅਲੀ ਮੇਰੀ ਸ਼ੁਰੂਆਤ ਨਹੀਂ ਹੋਈ, ਮੈਂ ਧੱਕੇ ਨਾਲ ਹੀ ਲਿਆਂਦਾ ਗਿਆ ਮੈਨੂੰ ਇਸ ਫੀਲਡ ਵਿੱਚ। ਅੱਛਾ, ਪੰਜਾਬੀ 'ਚ ਕਹੀਏ। ਅੱਛਾ, ਕਿਉਂਕਿ ਮੈਂ ਮਤਲਬ ਇੱਕ ਸ਼ੌਂਕ ਤਾਂ ਸ਼ੁਰੂ ਤੋਂ ਸੀਗਾ। ਬੇਸਿਕਲੀ ਆ ਮੈਡੀਕਲ ਸਾਇੰਸ ਸਟੂਡੈਂਟ ਸੀਗਾ ਅਤੇ ਮੈਂ ਬਹੁਤ ਪੜਾਕੂ ਮੁੰਡੇ ਹੁੰਦੇ ਨਾ ਜਿਹੜੇ, ਉਹ ਸੀਗਾ। ਅਤੇ ਹਾਂ, ਸ਼ੌਂਕ ਜ਼ਰੂਰ ਸੀਗਾ ਵੀ ਹਾਸਾ ਠਿੱਠਾ ਕਰਨਾ, ਜੋਕਸ ਸੁਣਾਉਣੇ, ਪਰ ਕਦੀ ਇੱਦਾਂ ਸੋਚਿਆ ਨਹੀਂ ਵੀ ਇੱਦਾਂ ਆਰਟਿਸਟ ਲਾਈਨ 'ਚ ਜਾਊਂਗੇ। ਅੱਛਾ, ਅਤੇ ਫਿਰ ਮੈਂ ਖਾਲਸਾ ਕਾਲਜ ਜਦੋਂ ਅੰਮ੍ਰਿਤਸਰ ਗਿਆ ਸੀਗਾ ਪੜ੍ਹਨ ਵਾਸਤੇ, ਅਤੇ ਉੱਥੇ ਪ੍ਰੋਫੈਸਰ ਦਵਿੰਦਰ ਸਿੰਘ ਜੀ ਸੀਗੇ, ਅਸੀਂ ਨਾ ਹੋਸਟਲ 'ਚ ਰਹਿੰਦੇ ਹੋਈਦਾ ਸੀ, ਅਤੇ ਹੋਸਟਲ 'ਚ ਜਦੋਂ ਰਹਿੰਦੇ ਨਾ, ਹੋਸਟਲ ਲਾਈਫ ਬੜੀ ਕਮਾਲ ਦੀ ਹੁੰਦੀ ਹੈ, ਅਤੇ ਉੱਥੇ ਹੋਸਟਲ ਨਾਈਟ ਹੋਣੀ, ਹੋਸਟਲ ਦੇ ਫੰਕਸ਼ਨ ਹੋਣੇ, ਉਹਦੇ ਵਿੱਚ ਕੁਛ ਨਾ ਕੁਛ ਕਰਦੇ ਰਹਿਣਾ। ਅਤੇ ਮੈਂ ਇੱਕ ਵਾਰੀ ਵੈਸੇ ਨਾ ਇੱਕ ਹੋਸਟਲ ਦੇ ਵਿੱਚ ਮੈਸ ਹੁੰਦੀ ਜਿੱਥੇ ਖਾਣ ਪੀਣ ਦਾ ਹੁੰਦਾ, ਉਹ ਮੈਸ ਦੇ ਵਿੱਚ ਸਾਰਿਆਂ ਨੂੰ ਬੜੀ ਪ੍ਰੋਬਲਮ ਹੁੰਦੀ ਕਿਉਂਕਿ ਮੈਸ 'ਚ ਕੁਛ ਵੀ ਬਣਨਾ ਸਵਾਦ ਇੱਕੋ ਜਿਹਾ ਹੁੰਦਾ, ਉਹ ਇੱਦਾਂ ਦਾ ਰੋਟੀ ਇੱਕੋ ਜਿਹੀ ਮਿਲਣ ਦੀ ਰੋਜ਼। ਉੱਥੇ ਮੈਂ ਇੱਕ ਨਾ ਚੀਜ਼ ਪੇਸ਼ ਕੀਤੀ ਸੀਗਾ ਗਾ ਕੇ ਕੁਛ, ਉਹ ਬੜੀ ਲਾਈਕ ਕੀਤੀ ਸਾਰਿਆਂ ਨੇ। ਤੋਂ ਬਾਅਦ ਫਿਰ ਉਸੇ ਗੱਲ ਤੋਂ ਦਵਿੰਦਰ ਸਰ ਨੇ ਕਿਹਾ ਵੀ ਤੂੰ ਹੁਣ ਯੂਥ ਫੈਸਟੀਵਲ ਵਿੱਚ ਫਿਰ ਪਰਫੋਰਮ ਕਰਿਆ ਕਰ, ਅਤੇ ਉੱਥੇ ਫਿਰ ਸਫ਼ਰ ਸ਼ੁਰੂ ਹੋ ਗਿਆ। ਉਹ ਮੈਨੂੰ ਅੱਜ ਵੀ ਯਾਦ ਆ ਮੈਸ ਵਾਲਾ ਗਾਣਾ, ਪਰ ਸਾਨੂੰ ਦੱਸਿਆ ਜਾਵੇ, ਸੁਣਾਇਆ ਜਾਵੇ ਉਹ ਵੀ। ਸੋ ਮੈਸ ਦੇ ਉੱਤੇ ਇੱਦਾਂ ਸੀਗਾ ਕਿ ਉੱਥੇ ਰੋਟੀ ਖਾਂਦੇ ਸੀ ਅਸੀਂ, ਉਹਨਾਂ ਦਾ ਸੀਗਾ ਦਿਨ ਦੇ ਵਿੱਚ ਦਾਲ ਜ਼ਰੂਰ ਬਣਾਉਣੀ ਉਹਨਾਂ ਨੇ, ਉਹ ਵੀ ਇੱਕ ਟਾਈਮ ਬਣਾਉਣੀ ਅਤੇ ਦੋ ਟਾਈਮ ਦੇਣੀ ਹੈ, ਅਤੇ ਉੱਥੇ ਮੈਂ ਗਾਣਾ ਗਾਇਆ ਸੀ, ਅੱਜ ਫਿਰ ਮੈਸ ਵਿੱਚੋਂ ਰੋਟੀ ਖਾਣੀ ਹੈ, ਫਿਰ ਉਸ ਮੈਸ ਵਿੱਚੋਂ ਰੋਟੀ ਖਾਣੀ ਹੈ, ਉਹੀ ਦਾਲ ਉਹੀ ਸਬਜ਼ੀ, ਉਹੀ ਦਾਲ ਉਹੀ ਸਬਜ਼ੀ, ਉਹੀ ਫਿੱਕਾ ਪਾਣੀ ਹੈ। ਸੋ ਇਸ ਚੀਜ਼ ਨੂੰ ਬੜਾ ਨਾ ਸਾਰ ਕਿਸੇ ਨਾਲ ਰਿਲੇਟੇਬਲ ਸੀਗਾ। ਉਹ ਮੈਸ ਵਾਲੇ ਬੂਹੇ 'ਤੇ ਨਾ ਮੁਨੀਮ ਬੈਠਾ ਹੁੰਦਾ ਜਿਹਨੇ ਲਿਖਣਾ ਹੁੰਦਾ ਕਿਹੜਾ ਮੁੰਡਾ ਕਿੰਨੀ ਖਾ ਗਿਆ, ਅਤੇ ਜਦੋਂ ਉਹ ਵੀ ਧਿਆਨ ਰੱਖਦਾ ਵੀ ਕਿਹੜਾ ਐਕਸਟਰੀ ਪੂਰੀ ਖਾ ਗਿਆ, ਉਹਦੇ ਐਕਸਟਰਾ ਪੈਸੇ ਲਾਉਣੇ ਹੁੰਦੇ 2 ਰੁਪਏ ਉਹਨੇ ਬਸ। ਮੈਸ ਵਾਲੇ ਬੂਹੇ ਉੱਤੇ ਮੁਨੀਮ ਇੱਕ ਬਹਿੰਦਾ ਹੈ, ਆਉਂਦੇ ਜਾਂਦੇ ਖਾਂਦੇ ਨੂੰ ਉਹ ਚੰਗੀ ਤਰ੍ਹਾਂ ਬਹਿੰਦਾ ਹੈ, ਅੱਜ ਫਿਰ ਮੈਸ ਵਿੱਚੋਂ ਰੋਟੀ ਖਾਣੀ। ਅੱਛਾ, ਕਿਆ ਬਾਤ ਹੈ, ਬਹੁਤ ਖੂਬਸੂਰਤ। ਉਸ ਤੋਂ ਬਾਅਦ ਫਿਰ ਯੂਥ ਫੈਸਟੀਵਲ ਦੇ ਵਿੱਚ ਸਕਿਟਸ ਥੀਏਟਰ ਕੀਤਾ ਮੈਂ, ਔਰ ਬਸ ਫਿਰ ਸ਼ੁਰੂਆਤ ਹੋ ਗਈ। ਅੱਛਾ, ਅਤੇ ਮਤਲਬ ਕਿ ਉਹ ਕਾਲਜ ਤੋਂ ਹੀ ਸਿੱਖਿਆ, ਉਹ ਕਾਲਜ ਤੋਂ ਹੀ ਚੇਟਕ ਲੱਗ ਗਈ, ਅਤੇ ਜਦੋਂ ਪਤਾ ਲੱਗਿਆ ਕਿ ਮੁੰਡਾ ਕਲਾਕਾਰੀ ਵੱਲ ਚੱਲ ਪਿਆ, ਘਰਦਿਆਂ ਦਾ ਕਿੱਦਾਂ ਦਾ ਫਿਰ ਉਹ ਸੀਗਾ, ਕਹਿੰਦੇ ਕਿ ਪੜ੍ਹਿਆ ਲਿਖਿਆ ਕੋਮੇਡੀਅਨ ਤੁਹਾਨੂੰ ਅਸੀਂ ਕਹਿ ਸਕਦੇ ਹਾਂ ਕਿ ਜਿਹੜਾ ਪੜਾਕੂ ਕੋਮੇਡੀਅਨ ਹੈਗਾ ਇਹ, ਹੈ ਨਾ? ਸੋ ਘਰਦਿਆਂ ਨੇ ਫਿਰ ਕੀ ਕਿਹਾ? ਘਰ ਦੇ ਬਹੁਤ ਖੁਸ਼ ਹੋਏ ਪਹਿਲਾਂ ਦੇ, ਕਿਉਂਕਿ ਉਹਨਾਂ ਨੂੰ ਐਂ ਨਹੀਂ ਸੀ, ਇਹ ਥੋੜ੍ਹੀ ਪਤਾ ਸੀਗਾ ਕਿ ਇਹਨੇ ਮਤਲਬ ਕੰਮ ਵੀ ਇਹੀ ਕਰਨਾ, ਉਹਦੇ ਸੀਗਾ ਕੋਈ ਗੱਲ ਨਹੀਂ, ਇੰਜੋਏ ਕਰਨ ਦਿਆ ਵਾ, ਟਰੋਫੀ ਜਿੱਤ ਰਿਹਾ ਵਾ, ਬਟ ਇਹ ਵੀ ਜਿਹੜਾ ਲਰਨਿੰਗ ਬਹੁਤ ਜ਼ਰੂਰੀ ਹੁੰਦੀ ਆ। ਮੈਂ ਜੋ ਐਕਟਿੰਗ ਕਰਦਾ ਜਾਂ ਸਟੇਜ ਦੇ ਉੱਤੇ ਕਰਦਾ, ਜੇ ਮੈਂ ਕਹਾਂ ਕਿ ਮੈਂ ਕਿਹਦੇ ਕੋਲੋਂ ਸਿੱਖੀ, ਤਾਂ ਉਹ ਮੈਂਟਰ ਵੀ ਕਹਿ ਸਕਦੇ ਤੁਸੀਂ, ਰਜੀਵ ਢਿੰਗਰਾ ਭਾਅ ਜੀ ਸਾਡੇ ਆਉਂਦੇ ਸੀਗੇ ਸਿਖਾਉਣ ਉੱਥੇ ਖਾਲਸਾ ਕਾਲਜ ਅੰਮ੍ਰਿਤਸਰ, ਅਤੇ ਉਹਨਾਂ ਨੇ ਕਾਫੀ ਮੂਵੀਜ਼ ਵੀ ਡਾਇਰੈਕਟ ਕੀਤੀਆਂ, ਕਮਾਲ ਦੇ ਬੰਦੇ ਨੇ, ਅਤੇ ਉਹਨਾਂ ਕੋਲੋਂ ਮੈਂ ਸਭ ਕੁਛ ਲਰਨ ਕੀਤਾ, ਪ੍ਰੋਫੈਸਰ ਦਵਿੰਦਰ ਸਿੰਘ ਜੀ, ਅਤੇ ਉਹਨਾਂ ਕੋਲੋਂ। ਬਾਅਦ ਜਦੋਂ ਮੈਂ ਸ਼ੁਰੂ ਕਰ ਲਿਆ, ਪਹਿਲਾਂ ਤਾਂ ਘਰਦਿਆਂ ਲੱਗਾ ਵੀ ਠੀਕ ਆ, ਹੌਲੀ ਹੌਲੀ ਲੱਗਾ, ਫਿਰ ਜਦੋਂ ਮੈਂ ਸਟੱਡੀ ਪੂਰੀ ਕਰ ਲਈ ਤਾਂ ਮੈਨੂੰ ਲੱਗਾ ਕਿ ਮੈਂ ਟੀਵੀ 'ਤੇ ਕੰਮ ਕਰਨਾ ਹੁਣ, ਅਤੇ ਫਿਰ ਮੈਂ ਸਟਰਗਲਿੰਗ ਦੌਰ ਸੀਗਾ ਇੱਕ ਹਿਸਾਬ ਦਾ, ਹੈ ਨਾ, ਉਹ ਚੱਲਦਾ ਪਿਆ ਸੀ, ਇੰਨੇ ਪੈਸੇ ਵਗੈਰਾ ਮਿਲਦੇ ਨਹੀਂ ਸੀ ਉਦੋਂ, ਅਤੇ ਉਹ ਫਿਰ ਘਰਦਿਆਂ ਨੇ ਕਿਹਾ ਵੀ ਇਹ ਕਿਹੜੇ ਕੰਮਾਂ 'ਚ ਪਿਆ, ਤੂੰ ਕੋਈ ਜੋਬ ਜੁਬ ਕਰ, ਇੰਨੀ ਪੜ੍ਹਾਈ ਕਰ ਲਈ ਆ, ਅਤੇ ਫਿਰ ਪਰ ਫਿਰ ਵੀ ਮੈਂ ਢੀਠ ਹੋ ਕੇ ਨਾਲ ਲੱਗਾ ਰਿਹਾ, ਅਤੇ ਫਿਰ ਇੱਕ ਟਾਈਮ ਇਹੋ ਜਿਹਾ ਆ ਗਿਆ ਵੀ ਇਹ ਕੰਮ ਸੈੱਟ ਬੈਠੀ ਗਿਆ, ਅਤੇ ਫਿਰ ਘਰਦਿਆਂ ਨੂੰ ਵੀ ਅੱਛਾ ਲੱਗਣ ਲੱਗ ਪਿਆ। ਦੂਰਦਰਸ਼ਨ ਕਦੋਂ ਆਉਣਾ ਬਣਿਆ, ਕੀ ਸਬੱਬ ਬਣਿਆ, ਕੀ ਇੱਦਾਂ ਦਾ ਬਣ ਗਿਆ ਕਿ ਦੂਰਦਰਸ਼ਨ ਆ ਕੇ ਇੰਨੇ ਸਾਰੇ ਐਪੀਸੋਡ ਕੀਤੇ, ਤੇਰੀ ਮੇਰੀ ਤੂੰ ਤੂੰ ਮੈਂ ਮੈਂ, ਔਰ ਬਹੁਤ ਸਾਰੀਆਂ ਸਕਿੱਟਾਂ ਜਿਹੜੀਆਂ ਇਸ ਸਟੇਜ ਉੱਤੇ ਤੁਸੀਂ ਪਰਫੋਰਮ ਕੀਤੀਆਂ? ਐਕਚੁਅਲੀ 2000 ਮਤਲਬ 8-9 ਦੀ ਗੱਲ ਹੈ, ਅਤੇ ਉਹ ਬੇਸਿਕਲੀ ਦੂਰਦਰਸ਼ਨ ਹੀ ਸੀ, ਅੱਜ ਵੀ ਦੂਰਦਰਸ਼ਨ ਕਮਾਲ ਆ, ਪਰ ਉਦੋਂ ਸਿਰਫ ਦੂਰਦਰਸ਼ਨ ਸੀ, ਹੈ ਨਾ, ਅਤੇ ਹਰ ਕਿਸੇ ਦੇ ਮਨ 'ਚ ਇੱਕ ਹੁੰਦਾ ਜੇ ਤੁਸੀਂ ਆਰਟਿਸਟ ਹੋ ਤਾਂ ਤੁਸੀਂ DD ਪੰਜਾਬੀ 'ਤੇ ਦੂਰਦਰਸ਼ਨ 'ਤੇ ਪਰਫੋਰਮ ਕਰੋ, ਹੈ ਨਾ, ਫਿਰ ਮੰਨਿਆ ਜਾਂਦਾ ਕਿ ਹੀ ਇਜ਼ ਆਰਟਿਸਟ, ਅਤੇ ਉਦੋਂ ਬੜਾ ਮਨ 'ਚ ਚਾਅ ਸੀ ਵੀ ਕਰਨਾ ਹੀ ਕਰਨਾ। ਇੱਕ ਵਾਰ ਦੀ ਮੈਨੂੰ ਯਾਦ ਆ ਗੱਲ, ਅਤੇ ਦੂਰਦਰਸ਼ਨ ਦੇ ਬੜੇ ਪਿਆਰੇ ਪ੍ਰੋਗਰਾਮ ਆਉਂਦੇ ਆ, ਜਿਵੇਂ ਨਵੇਂ ਸਾਲ ਦੇ ਪ੍ਰੋਗਰਾਮ ਜਾਂ ਦੂਸਰੇ ਪ੍ਰੋਗਰਾਮ, ਸਪੈਸ਼ਲ ਪ੍ਰੋਗਰਾਮ, ਅਤੇ ਉੱਥੇ ਨਾ ਇੱਕ ਪ੍ਰੋਗਰਾਮ ਸੀਗਾ, ਅਤੇ ਉੱਥੇ ਮੈਨੂੰ ਸਕਿੱਟ ਵਿੱਚ ਰੋਲ ਮਿਲ ਗਿਆ, ਮੈਂ ਬੜਾ ਖੁਸ਼ ਹੋਇਆ, ਮੈਂ ਆ ਗਿਆ ਸ਼ਾਮ ਨੂੰ, ਰਾਤ ਦਾ ਮੇਰਾ ਸੀਗਾ, ਉਹ ਸਾਰੀ ਰਾਤ ਮੇਰੀ ਵਾਰੀ ਨਹੀਂ ਆਈ, ਹੈ ਨਾ, ਅਲੱਗ ਅਲੱਗ ਸਕਿੱਟਸ ਪਰਫੋਰਮ ਹੋ ਰਹੀਆਂ ਸੀ, ਪਰਫੋਰਮੈਂਸ ਹੋ ਰਹੀਆਂ ਸੀ ਸਿੰਗਰਸ ਦੀਆਂ, ਮੇਰੀ ਸਕਿੱਟ ਦੀ ਵਾਰੀ ਆ ਗਈ, ਮੈਂ ਬੜਾ ਖੁਸ਼, ਮੈਂ ਸਾਰੇ ਘਰ ਰੌਲਾ ਪਾਤਾ ਮਹੱਲੇ 'ਚ ਵੀ, ਮੈਂ ਟੀਵੀ 'ਤੇ ਆ ਰਿਹਾ ਹੁਣ ਬਈ, ਹੈ ਨਾ, ਦੇਖੋ ਸਾਰੇ, ਅਤੇ ਉੱਥੇ ਜਾ ਕੇ ਜਦੋਂ ਸਕਿੱਟ ਸ਼ੁਰੂ ਹੋਈ, ਹੈ ਨਾ, ਅਤੇ ਬਾਅਦ 'ਚ ਸਕਿੱਟ ਖਤਮ ਹੋ ਗਈ, ਅਤੇ ਮੇਰਾ ਕਿਸੇ ਨੂੰ ਪਤਾ ਨਹੀਂ ਲੱਗਿਆ, ਆਇਆ ਵੀ ਸਾਰੇ ਪੁੱਛਣ ਕਿੱਥੇ ਆਏ ਤੂੰ, ਅਸਲ 'ਚ ਮੇਰਾ ਰੋਲ ਕੀ ਸੀਗਾ, ਅਤੇ ਮੈਨੂੰ ਬੋਰੀ 'ਚ ਬੰਦ ਕਰਕੇ ਲਿਆਉਣਾ ਸੀ, ਅਤੇ ਰੱਖਣਾ, ਅਤੇ ਮੇਰਾ ਬੋਰੀ 'ਚ ਮੇਰਾ ਡਾਇਲੋਗ ਸੀਗਾ, ਅਤੇ ਬੋਰੀ ਚੁੱਕ ਕੇ ਲੈ ਜਾਂਦੇ ਆ,
ਮੈਨੂੰ ਵੀ ਬਾਅਦ ਪਤਾ ਲੱਗਾ ਯਾਰ ਮੈਂ ਬੋਰੀ 'ਚ ਸੀਗਾ, ਹੁਣ ਮੈਂ ਕੀ ਦੱਸਾਂਗਾ ਇਹਨੂੰ ਮੈਂ ਬੋਰੀ 'ਚ ਬੰਦ ਸੀ। ਨਹੀਂ ਉਦੋਂ ਦਾ ਬੋਰੀ 'ਚ ਬੰਦ ਹੋਇਆ ਇਹ ਮਿੰਟੋ ਹੈ ਨਾ, ਤੇ ਅੱਜ ਦੇਖ ਲਓ ਦੁਨੀਆ ਉੱਤੇ ਸ਼ਾਹ। ਯੈਸ ਡੈਫੀਨਿਟਲੀ, ਉਹੜਾ ਪਟਾਰਾ ਬੰਦ ਸੀ, ਬਾਅਦ 'ਚ ਫਿਰ ਉਹੀ ਖੁੱਲਿਆ। ਬਟ ਮੈਨੂੰ ਲੱਗਦਾ ਕਿ ਸ਼ੁਰੂਆਤ ਤਾਂ ਸ਼ੁਰੂਆਤ ਹੁੰਦੀ ਹੈ, ਚਾਹੇ ਉਹ ਬੋਰੀ 'ਚ ਬੰਦ ਹੋ ਕੇ ਹੋਵੇ ਤੇ ਖੁੱਲੀ ਸਟੇਜ ਤੇ ਹੋਵੇ। ਇੱਕ ਆਰਟਿਸਟ ਵਾਸਤੇ ਸ਼ੁਰੂਆਤ ਤਾਂ ਸ਼ੁਰੂਆਤ ਹੁੰਦੀ, ਉਹ ਮੇਰੀ ਸ਼ੁਰੂਆਤ ਸੀਗੀ ਦੂਰਦਰਸ਼ਨ ਦੇ ਉੱਤੇ, ਤੇ ਮੈਨੂੰ ਅੱਛਾ ਲੱਗਾ, ਉਹ ਵੀ ਇੱਕ ਐਕਸਪੀਰੀਅੰਸ ਆ ਲਾਈਫ ਦਾ। ਹਾਂ ਬਿਲਕੁਲ। ਅੱਛਾ ਇਹ ਮਿੰਟੋ ਨਾਮ ਜਿੱਦਾਂ ਤੁਸੀਂ ਆਪਣੀ ਰੋਜ਼ਾਨਾ ਜ਼ਿੰਦਗੀ ਦੇ ਵਿੱਚ ਵਰਤਦੇ ਹੋ ਔਰ ਸਾਰੇ ਜਾਣੇ ਤੁਹਾਨੂੰ ਮਿੰਟੋ ਦੇ ਨਾਂ ਨਾਲ ਹੀ ਜਾਣਦੇ ਨੇ ਜ਼ਿਆਦਾਤਰ, ਹੈ ਨਾ, ਇਹ ਨਾਮ ਕਿੱਥੋਂ ਪਿਆ, ਕਿਹਨੇ ਦਿੱਤਾ ਇੱਦਾਂ ਨੂੰ ਨਾਮ? ਇਹ ਨਾਮ ਮੇਰੀ ਮੰਮੀ ਨੇ ਦਿੱਤਾ। ਅੱਛਾ। ਮਤਲਬ ਮੰਮੀ ਨੇ ਨਿਕਨੇਮ ਆ ਮੇਰਾ। ਅੱਛਾ। ਤੇ ਮੇਰੇ ਮੰਮੀ ਹਮੇਸ਼ਾ ਕਹਿੰਦੇ ਵੀ ਇਹਨੂੰ ਮਿੰਟੋ ਕਿਆ ਕਰਨਾ, ਮੰਮੀ ਨੇ ਪ੍ਰਕਾਸ਼ ਛੱਡਿਆ ਮੇਰਾ ਨਾਮ। ਇੱਕ ਮਾਂ ਦਾ ਨਾ ਆਪਣਾ ਹੀ ਚਾਅ ਹੁੰਦਾ ਹਰ ਮਾਂ ਦਾ, ਵੀ ਮੁੰਡੇ ਦੇ ਨਾਲ ਖਾਸ ਕਰਕੇ ਨਾ ਇੱਕ ਲਾਡ ਪਿਆਰ ਹੁੰਦਾ, ਤੇ ਉਹ ਇੱਕ ਮਾਂ ਦੀਆਂ ਆਪਣੇ ਸਧਰਾਂ ਹੁੰਦੀਆਂ, ਉਹ ਜ਼ਰੂਰ ਪੂਰੀਆਂ ਕਰਦੀ, ਹਰ ਮਾਂ ਪੂਰੀਆਂ ਕਰਦੀ ਹੈ। ਮੇਰੀ ਮੰਮੀ ਨੂੰ ਨਾ ਬੜਾ ਚਾਅ ਸੀਗਾ, ਮਤਲਬ ਕਿ ਮੇਰਾ ਮੁੰਡਾ ਨਾ ਫਿਲਮਾਂ 'ਚ ਆਵੇ। ਅੱਛਾ। ਪਤਾ ਨਹੀਂ, ਆਈ ਡੋਂਟ ਨੋ, ਕਿਉਂਕਿ ਬੇਸਿਕਲੀ ਅਸੀਂ ਤਾਂ ਬਾਰਡਰ ਏਰੀਏ 'ਚ ਰਹਿੰਦੇ ਹਾਂ ਨਾ, ਤੇ ਪਿਛੜਿਆ ਹੋਇਆ ਇਲਾਕਾ ਸਮਝਿਆ ਜਾਂਦਾ ਉਹਨੂੰ, ਇੱਕ ਗੁਰਦਾਸਪੁਰ ਜ਼ਿਲ੍ਹਾ ਮੇਰਾ, ਕਾਦੀਆਂ ਸਿਟੀ। ਤੇ ਉੱਥੇ ਮੇਰੇ ਮੰਮੀ ਨੂੰ ਸੀਗਾ ਵੀ ਇਹ ਟੀਵੀ 'ਤੇ ਆਵੇ ਕਿਸੇ ਤਰ੍ਹਾਂ, ਹੈ ਨਾ, ਤਾਂ ਉਹਨਾਂ ਦੇ ਫੇਵਰੇਟ ਮਤਲਬ ਜਿਹੜੇ ਐਕਟਰ ਹੁੰਦੇ ਵੀ ਇਹ ਵੀ ਇੱਦਾਂ ਦਾ ਹੋਵੇ। ਤਾਂ ਮੈਨੂੰ ਲੱਗਦਾ ਕਿ ਸ਼ਾਇਦ ਜਿਹੜੀ ਮਾਂ ਦੀਆਂ ਸਧਰਾਂ ਹੁੰਦੀਆਂ, ਜਿਹੜੇ ਮਾਂ ਦੇ ਆਸ਼ੀਰਵਾਦ ਹੁੰਦੇ, ਮਾਂ ਦੀ ਸੋਚ ਹੁੰਦੀ ਆ, ਤੇ ਉਹ ਸ਼ਾਇਦ ਉਹਦੀ ਪ੍ਰਕਿਰਤੀ ਹੁੰਦੀ, ਰੱਬ ਵੀ ਹੁੰਦੀ, ਉਹ ਸੁਣਦਾ ਜ਼ਰੂਰ ਆ। ਸੁਣਦਾ। ਸੋ ਮੈਨੂੰ ਲੱਗਦਾ ਮੇਰਾ ਨਾਮ ਹੀ, ਅਤੇ ਅੱਜ ਮੈਂ ਜੋ ਕੁਛ ਵੀ ਹਾਂ, ਅਤੇ ਸ਼ਾਇਦ ਆਪਣੀ ਮੰਮੀ ਕਰ ਗਈ ਹਾਂ, ਉਹਨਾਂ ਦੀਆਂ ਸਧਰਾਂ, ਉਹ ਕੋਈ ਨਾਰੀ ਸ਼ਕਤੀ ਕਹਿ ਲਓ ਮੇਰੀ ਮੰਮੀ ਦੀ, ਵੀ ਜਿਹੜੇ ਜਿਹਦਾ ਕਮਾਲ ਹੋਇਆ ਵੀ ਹਾਂ ਅੱਜ ਮੈਂ ਜੋ ਵੀ ਕਰ ਰਿਹਾ ਮੈਂ ਕਰ ਰਿਹਾ। ਬਿਲਕੁਲ, ਜੇਕਰ ਮਨ ਦੇ ਵਿੱਚ ਚਾਹ ਹੋਵੇ ਨਾ, ਉਹ ਜ਼ਰੂਰ ਪੂਰਾ ਹੁੰਦਾ ਹੈ। ਤੁਹਾਡੇ ਮਾਤਾ ਜੀ ਦਾ ਆਸ਼ੀਰਵਾਦ ਤੁਹਾਡੇ ਨਾਲ, ਅਤੇ ਅੱਜ ਤੁਸੀਂ ਬਹੁਤ ਅੱਛਾ ਪਰਫੋਰਮ ਕਰਦੇ ਹੋ। ਅਤੇ ਜੇਕਰ ਹੁਣ ਕਲਾਕਾਰੀ ਦੀ ਗੱਲ ਕੀਤੀ ਜਾਵੇ, ਹੈ ਨਾ, ਐਜ਼ ਏ ਕਮੇਡੀਅਨ ਤੁਸੀਂ ਕੰਮ ਕਰਦੇ ਹੋ, ਅਤੇ ਹੁਣ ਥੋੜ੍ਹਾ ਜਿਹਾ ਹੋ ਜਾਵੇ ਕੁਝ ਕਮੇਡੀ ਟਾਈਪ। ਕਮੇਡੀ ਟਾਈਪ ਮੈਂ ਨਾ ਹੁਣ ਜਿਵੇਂ ਆ ਵੀ ਰਿਹਾ ਸੀ, ਅਤੇ ਡਾਕਟਰ ਗੁਰਮੇਲ ਸਿੰਘ ਜੀ ਜਿਹੜੇ ਪ੍ਰੋਡਿਊਸਰ ਡਾਇਰੈਕਟਰ ਨੇ, ਉਹ ਫੋਨ ਕਰੀ ਜਾਣ, ਯਾਰ ਕਿੱਥੇ ਪਹੁੰਚਿਆ ਤੂੰ? ਅਤੇ ਮੈਂ ਕਿਹਾ ਸਰ ਮੈਂ ਆ ਰਿਹਾ। ਉਹ ਕਹਿੰਦੇ ਯਾਰ ਆ ਨਹੀਂ ਰਿਹਾ, ਇਹ ਦੂਰਦਰਸ਼ਨ ਆ, ਇੱਥੇ ਟਾਈਮ ਦੇ ਬੜੇ ਪੱਕੇ ਹਾਂ ਅਸੀਂ, ਤਾਂ ਬਾਕੀ ਡਿਸਿਪਲਨ ਦੇ ਬੜੇ ਪੱਕੇ ਆ। ਉਹਨਾਂ ਨੇ ਸੀਗਾ ਵੀ ਜੇ 8:35 ਦੇ ਪ੍ਰੋਗਰਾਮ, ਮਤਲਬ 8:35 ਕਿੱਥੇ ਹੈਗਾ? ਮੈਂ ਸਰ ਮੈਂ ਲਾਈਵ ਲੋਕੇਸ਼ਨ ਭੇਜੀ। ਉਹ ਕਹਿੰਦੇ ਭਰਾਵਾ ਲਾਈਵ ਲਈ ਸਾਡੇ ਇੱਥੇ ਆ ਕੇ ਲਾਈਵ ਹੋ, ਸਾਡਾ ਪ੍ਰੋਗਰਾਮ ਲਾਈਵ ਆ, ਸਾਡੀ ਲਾਈਵ ਲੋਕੇਸ਼ਨ ਨਹੀਂ ਚਾਹੀਦੀ ਤੇਰੀ, ਤੂੰ ਲਾਈਵ ਚਾਹੀਦਾ। ਸੋ ਇਹ ਛੋਟੀ ਛੋਟੀਆਂ ਗੱਲਾਂ ਰਸਤੇ 'ਚ ਮੈਂ ਇਹ ਵੀ ਦੱਸਦਾ ਵੀ ਮੈਂ ਜਲਦੀ ਜਲਦੀ ਥੋੜ੍ਹੀ ਜਿਹੀ ਆ ਰਿਹਾ, ਅਤੇ ਮੈਂ ਗੱਡੀ 'ਤੇ ਆ ਰਿਹਾ ਨਾ, ਅਤੇ ਮੈਂ ਇੰਡੀਕੇਟਰ ਦਿੱਤਾ, ਅਤੇ ਇੱਕ ਸਕੂਟਰ ਲਾ ਕੇ ਬੰਦਾ ਤੇ ਅੱਗੇ ਆ ਗਿਆ ਮੇਰੀ ਗੱਡੀ ਦੇ, ਕਹਿੰਦਾ ਥੱਲੇ ਉੱਤਰ। ਮੈਂ ਕੀ ਆ ਭਾਜੀ, ਮੈਂ ਲੇਟ ਹੋਣ ਡਿਆ। ਕਹਿੰਦਾ ਇੱਕ ਮਿੰਟ ਯਾਰ, ਹੈ ਨਾ, ਕਹਿੰਦਾ ਤੇ ਜਦੋਂ ਮੁੜਨਾ ਤਾਂ ਦੱਸ ਨਹੀਂ ਸਕਦਾ ਤੂੰ ਮੁੜਨਾ। ਮੈਂ ਕਿਹਾ ਭਰਾਵਾ ਮੈਂ ਇੰਡੀਕੇਟਰ ਦੇਣ 'ਤੇ ਡਿਆ, ਮੈਂ ਰਾਈਟ ਮੁੜਨਾ। ਕਹਿੰਦਾ ਬੱਲੇ ਤੇਰੇ ਇੰਡੀ ਇੰਡੀਕੇਟਰ ਅਸੀਂ ਨਹੀਂ ਵੇਖੇ, ਇੱਦਾਂ ਹੱਥ ਨਹੀਂ ਦੇਣ ਹੁੰਦਾ। ਉਹ ਪੰਜਾਬੀਆਂ ਦੀ ਹੈਬਿਟ ਹੈ, ਕਹਿੰਦੇ ਆਪਣੇ ਰੂਲ, ਇਹਨਾਂ ਨੂੰ ਕੋਈ ਮਤਲਬ ਨਹੀਂ, ਗੱਡੀ 'ਚ ਬਹਿ ਕੇ ਹੱਥ ਦੇਣਾ। ਕਹਿੰਦਾ ਇਹਨੇ ਏਦਾਂ ਕਿਹਨੇ ਕਰਨਾ ਸੀ ਵੇਦਨ ਮੁੰਡਾ। ਸੋ ਇਹ ਮੈਨੂੰ ਲੱਗਦਾ ਹਾਸਾ ਠਿੱਠਾ ਕਾਮੇਡੀ ਜੋ ਵੀ ਅਸੀਂ ਰੋਜ਼ਮਰਾ ਦੀ ਜ਼ਿੰਦਗੀ ਕਰਦੇ ਹਾਂ, ਤੁਹਾਡਾ ਮਾਇੰਡ ਕਿੱਦਾਂ ਚੱਲਦਾ, ਤੁਸੀਂ ਉਹਨਾਂ ਚੀਜ਼ਾਂ ਨੂੰ ਉੱਦਾਂ ਲਾਉਣਾ ਸ਼ੁਰੂ ਕਰ ਦਿੰਦੇ ਹੋ। ਜੇ ਤੁਸੀਂ ਖੁਸ਼ ਰਹਿਣਾ ਚਾਹੁੰਦੇ, ਤੁਸੀਂ ਖੁਸ਼ ਹੀ ਰਹਿਣਾ, ਤੇ ਤੁਹਾਡੇ 'ਤੇ ਡਿਪੈਂਡ ਕਰਦਾ। ਤੇ ਜਿਹਨੇ ਦੁਖੀ ਹੋਣਾ ਉਹ ਹਰ ਗੱਲ 'ਚ ਦੁੱਖ ਲੱਭ ਹੀ ਲੈਂਦਾ, ਉਹਨੇ ਵਿਆਹ ਜਾ ਕੇ ਖਾ ਪੀ ਕੇ ਵੀ ਕਹਿਣਾ ਯਾਰ ਗੱਲ ਨਹੀਂ ਬਣੀ, ਰਸ ਘੱਟ ਸੀਗਾ ਰਸਗੁੱਲਿਆਂ 'ਚ। ਸੋ ਇਹ ਤੁਹਾਡਾ ਮਾਇੰਡ ਸੈਟ ਆ ਕਿ ਤੁਸੀਂ ਜ਼ਿੰਦਗੀ 'ਚ ਰਹਿਣਾ ਕਿੱਦਾਂ ਚਾਹੁੰਦੇ ਹੋ, ਖੁਸ਼ ਰਹਿਣਾ ਚਾਹੁੰਦੇ ਹੋ ਖੁਸ਼ ਰਹੋਗੇ, ਦੁਖੀ ਰਹਿਣਾ ਚਾਹੁੰਦੇ ਹੋ ਦੁਖੀ ਰਹੋਗੇ। ਅੱਛਾ, ਇੱਕ ਨਾ ਦੁਖੀ ਫੁੱਫੜ ਦਾ ਜਿਹੜਾ ਕਿਰਦਾਰ ਹੈ ਜੀ, ਹੈ ਨਾ, ਤੇਰੀ ਮੇਰੀ ਤੂੰ ਮੈਂ ਦੇ ਵਿੱਚ ਜਿਹੜਾ ਤੁਸੀਂ ਕੀਤਾ ਹੋਇਆ ਹੈਗਾ, ਹੁਣ ਤੁਹਾਨੂੰ ਤੇ ਸਾਰੇ ਦਰਸ਼ਕਾਂ ਨੂੰ, ਕਿਉਂਕਿ ਅਸੀਂ ਆਪਣੀ ਗੈਲਰੀ 'ਚ ਸੰਭਾਲ ਕੇ ਉਹ ਰੱਖਿਆ ਹੋਇਆ, ਤੁਹਾਡੀਆਂ ਯਾਦਾਂ ਨੂੰ ਤਾਜ਼ਾ ਕਰਦੇ ਹਾਂ ਤੇ ਦਰਸ਼ਕਾਂ ਨੂੰ ਵੀ ਅਸੀਂ ਦਿਖਾਉਂਦੇ ਹਾਂ। ਤੁਸੀਂ ਮੈਨੂੰ ਇਹ ਦੱਸੋ ਵੀ ਤੁਸੀਂ ਬਰਾਤ ਨਾਲ ਕਿਉਂ ਨਹੀਂ ਜਾਣਾ? ਮੈਂ ਬਰਾਤ 'ਚ ਅੰਬ ਲੈਣ ਜਾਣਾ, ਮੈਨੂੰ 3 ਦਿਨ ਹੋ ਗਏ ਤੁਹਾਡੇ ਘਰ ਦੇ ਵਿੱਚ ਡੀਜੇ ਲਾ ਕੇ ਖੁਸ਼ੀ 'ਚ ਇਕੱਲਾ ਹੀ ਮੈਂ ਪਟਾਕੇ ਪਾਉਣ ਡਿਆ। ਜਦੋਂ ਬਰਾਤ ਦੀ ਵਾਰੀ ਆਈ ਹੈ ਸਾਰਿਆਂ ਨੂੰ ਏਸੀ ਵਾਲੀਆਂ ਗੱਡੀਆਂ 'ਚ ਬਿਠਾਇਆ, ਤੇ ਮੈਨੂੰ ਟੁੱਟੀ ਵਾਲੀ ਗੱਡੀ 'ਚ ਸੀਟਾਂ ਪਾਟੀਆਂ ਜਿਹਦੀਆਂ ਉਹਦੀ ਡਿੱਗੀ 'ਚ ਵਾੜਤਾ, ਉੱਤੋਂ 2 ਪੀਪੇ ਲਿਆ ਕੇ ਤੇਲ ਵਾਲੇ ਮੇਰੀਆਂ ਲੱਤਾਂ 'ਚ ਰੱਖਦੇ ਆ, ਚੰਗਾ ਭਲਾ ਫੁੱਫੜ ਕੋਕਰੋਚ ਵੜ ਕੇ ਬੈਠਾ ਵੇ। ਸੌਰੀ ਦਿਓ ਮੈਨੂੰ ਇੱਕ ਗੱਲ ਦੱਸੋ, ਮੈਂ ਫੁੱਫੜਾਂ ਕੇ ਲੱਡੂਆਂ ਦਾ ਡੱਬਾ ਜਿੱਥੇ ਮਰਜ਼ੀ ਵਾੜ ਦਿਓ। ਲੈ ਦੱਸ ਆਹ ਨਿੱਕੀ ਜਿਹੀ ਗੱਲ, ਲੈ ਮਨਾ ਲੈਣਾ ਫੁੱਫੜਾ ਪਾਉਣੀ, ਹੁਣੀ ਆਪਾਂ ਹੱਲ ਕਰਦੇ ਨੇ। ਉਹ ਜਾ ਗੱਡੀ 'ਚੋਂ ਪੀਪੇ ਕਰਦੇ ਸਾਰੇ, ਆਪਾਂ ਫੁੱਫੜ ਬਣਾਉਣਾ ਖੁੱਲ ਕੇ ਹੈ, ਚੱਲ ਜਾ। ਇੱਕ ਮਿੰਟ ਪ੍ਰੇਤ ਆਤਮਾ, ਇਹ ਕਿਉਂ ਪੀਪੇ ਕੱਢੇਗਾ? ਇਹ ਕਿਉਂ ਇਹੀ ਕੱਢੇਗਾ? ਕਿਉਂ ਇਹ ਗੱਡੀ ਦੀ ਹੈ, ਡਰਾਈਵਰ ਹੈ ਤੇ ਇਹੀ ਕੱਢੇਗਾ? ਉਹ ਤੇਰਾ ਭਲਾ ਹੋ ਜੇ, ਇੱਧਰ ਆਈ ਤੂੰ, ਨਹੀਂ ਤੂੰ ਇੱਥੇ, ਤੂੰ ਇੱਧਰ ਹੋ। ਤੇਰੀ ਗੱਡੀ ਹੈ ਜਿਹਦੀਆਂ ਸੀਟਾਂ ਪਾਟੀਆਂ ਦੇ ਵਿੱਚ ਮੈਨੂੰ ਬਿਠਾਇਆ? ਨਹੀਂ ਠੀਕ ਹੈ ਗੱਡੀ। ਅੱਛਾ ਇਹਦੀ ਗੱਡੀ ਹੈ? ਦੇਖੋ ਬਰਾਤੇ ਮੈਂ ਤਾਂ ਜਾਣਾ ਵਾ
ਪਹਿਲੀ ਗੱਲ ਤਾਂ ਮੈਂ ਇਹਦੀ ਗੱਡੀ 'ਚ ਨਹੀਂ ਬਹਿਣਾ। ਇਹ ਰੱਖੀ ਕਿੱਦਾਂ? ਓ ਯਾਰ ਛੱਡੋ ਤੁਸੀਂ, ਇੱਧਰ ਆਓ ਇੱਧਰ ਆਓ। ਤੂੰ ਯਾਰ ਸਾਈਡ 'ਤੇ ਹੋ, ਮੇਰੀ ਗੱਲ ਸੁਣੋ। ਓਏ ਮੈਨੂੰ ਲੱਗ ਗਈ ਸਮਝ, ਗੱਡੀ 'ਚ ਨਹੀਂ ਜਾਣਾ ਤੇਰੀ 'ਚ, ਗੱਡੀ ਕਰ ਹੋਰ ਏਸੀ। ਓਏ ਮੇਰੀ ਗੱਲ ਸੁਣ, ਗੱਲ ਸੁਣ, ਮੈਂ ਤੈਨੂੰ ਗੱਲ ਦੱਸਾਂ, ਜਿਹੜੀ ਗੱਡੀਆਂ ਦੀ ਘਾਟ ਨਹੀਂ ਹੈਗੀ, ਸੁਣਿਆ? ਗੱਡੀਆਂ ਬਹੁਤ ਆਪਣੇ ਕੋਲ। ਜਿੱਦਣ ਵਿਆਹ ਹੋਇਆ ਸੀ ਨਾ, ਤੁਹਾਡੇ ਕੋਲ ਸਾਈਕਲ ਵੀ ਨਹੀਂ ਹੈਗਾ, ਮੇਰੇ ਕੋਲ ਦੋ ਦੋ ਸਕੂਟਰ ਸੀ, ਤਾਂ ਭੂਆ ਤੋਰੀ ਤੁਸੀਂ ਨਾਲ। ਦੋ ਦੋ ਰੱਖੇ ਆ, ਇੱਕ ਤਾਂ ਵੇਚ ਕੇ ਵਿੱਚ ਦਿਮਾਗ ਪਵਾ ਲੈਂਦੇ ਥੋੜ੍ਹਾ ਜਿਹਾ। ਤੁਸੀਂ ਗੱਲ ਸਮਝਦੇ ਨੀ ਫੁੱਫੜ ਜੀ ਮੇਰੀ ਗੱਲ, ਮੈਂ ਹੁਣ ਕਿੱਦਾਂ ਸਮਝਾਵਾਂ? ਤੁਸੀਂ ਦੱਸੋ ਕੀ ਚਾਹੁੰਦੇ ਹੋ, ਆਪਾਂ ਪੂਰਾ ਕਰ ਦੇਣਾ ਹੁਣ? ਮੈਂ ਚਾਹੁੰਦਾ ਤੇਰਾ ਪਿਓ ਹਾਂ ਸਾਰਿਆਂ ਦੇ ਸਾਹਮਣੇ ਇੱਥੇ ਆ ਕੇ ਮੇਰੇ ਕੋਲੋਂ ਮਾਫੀ ਮੰਗੇ। ਮੇਰਾ ਪਿਓ ਤੁਹਾਡੇ ਕੋਲੋਂ ਇੱਥੇ ਆ ਕੇ ਸਾਰਾ ਕਿਉਂ ਮਾਫੀ ਮੰਗੇ? ਕਿਉਂ ਮੰਗੇ ਮਾਫੀ? ਮੈਂ ਦੱਸਦਾ ਕਿਉਂ ਮੰਗੇ। ਚੰਗਾ ਭਲਾ ਮੈਂ ਏਸੀ ਵਾਲੀ ਗੱਡੀ ਦੇ ਵਿੱਚ ਬੈਠਾ ਸੀ, ਮੇਰੀ ਬਾਹ ਫੜ ਕੇ ਬਾਹਰ ਕੱਢਤਾ ਤੇ ਵਿੱਚ ਆਪਣੀ ਸਾਲੀ ਨੂੰ ਬਿਠਾ ਲਿਆ। ਤੂੰ ਦੱਸ ਦੱਸ, ਤੂੰ ਸਿਆਣਾ ਬੰਦਾ ਤਾਂ ਨਹੀਂ ਲੱਗਦਾ ਫਿਰ? ਅੱਛਾ ਫਿਰ ਕਿੱਦਾਂ ਫਿਰ ਇਹ ਜਿਹੜਾ ਫੁੱਫੜ ਵਿਆਹ ਤੇ ਗਿਆ ਸੀ, ਬਰਾਤੇ ਗਿਆ ਸੀ? ਬੜਾ ਔਖਾ, ਬੜਾ ਔਖਾ ਗਿਆ। ਭੂਆ ਨੇ ਮਨਾਇਆ, ਸਾਰਿਆਂ ਨੂੰ ਫੁੱਫੜ ਨੂੰ ਮਨਾਇਆ, ਬਹੁਤ ਔਖਾ ਗਿਆ, ਮਤਲਬ ਬਹੁਤ ਜ਼ਿਆਦਾ ਬਰਾਤੇ ਦੇ ਕਰਕੇ ਲੇਟ ਹੋਈ। ਅਸਲ 'ਚ ਮੈਨੂੰ ਲੱਗਦਾ ਵੀ ਇਹਦਾ ਜ਼ਿੰਦਗੀ ਦਾ ਹਿੱਸਾ ਸਾਡੇ ਸਮਾਜ ਦਾ, ਵੀ ਹਮੇਸ਼ਾ ਜੀਜੇ ਅਤੇ ਫੁੱਫੜ ਬੜੇ ਪਿਆਰੇ ਲੋਕ ਹੁੰਦੇ ਆ, ਪਰ ਇਹ ਸਤਾਉਂਦੇ ਵੀ ਬਹੁਤ ਨੇ ਖੇਡਾਂ। ਔਰ ਇਹਨਾਂ ਨੂੰ ਹੁੰਦਾ ਵੀ ਇਹੀ ਤਾਂ ਟਾਈਮ ਆ ਸਤਾਉਣ ਦਾ, ਕਿਉਂਕਿ ਉਦੋਂ ਹੁੰਦਾ ਵੀ ਫਸੇ ਹੁੰਦੇ ਸਾਰੇ, ਬਰਾਤ ਜਾਣ ਵਾਲੀ ਫੁੱਫੜ ਰੁੱਸ ਜੂ, ਜੀਜਾ ਰੁੱਸ ਜੂ, ਵੀ ਮੈਨੂੰ ਇਸ ਗੱਡੀ 'ਚ ਬਿਠਾਓ। ਇਹਨਾਂ ਤੋਂ ਬਿਨਾਂ ਤਾਂ ਵਿਆਹ ਵੀ ਅਧੂਰਾ ਲੱਗਦਾ, ਵਿਆਹ ਵੀ ਅਧੂਰਾ ਹੁੰਦਾ। ਪਰ ਇਹ ਗੱਲ ਸਭ ਤੋਂ ਜ਼ਿਆਦਾ ਖੁਸ਼ੀ ਵੀ ਇਹੀ ਮਨਾਉਂਦੇ ਨੇ, ਭੰਗੜੇ ਪਾ ਪਾ ਕੇ ਕਰ ਕਰਕੇ। ਮੇਰਾ ਫੁੱਫੜ ਸੀਗਾ, ਉਹ ਭੰਗੜਾ ਪਾਉਂਦਾ, ਬੜਾ ਡਿਫਰੈਂਟ ਸਟਾਈਲ ਹੁੰਦਾ ਸੀ ਸਾਰਿਆਂ ਨੂੰ। ਕੋਈ ਫੰਕਸ਼ਨ ਹੁੰਦਾ ਸੀ ਨਾ ਅਤੇ ਇਹੀ ਵੇਟ ਹੁੰਦਾ ਵੀ ਕਦੋਂ ਸਾਡਾ ਫੁੱਫੜ ਨੱਚੇ ਤਾਂ ਅਸੀਂ ਦੇਖੀਏ। ਉਹ ਅਜੀਬ ਤਰੀਕੇ ਨਾਲ ਇੱਦਾਂ ਦਾ ਕਰਕੇ ਕਰਨਾ ਉਹਨੇ। ਅੱਛਾ ਅਤੇ ਮਿੰਟੂ ਜੀ, ਜਦੋਂ ਅਸੀਂ ਨਾ ਤੇਰੀ ਮੇਰੀ ਤੂਤੂ ਮੈਮ ਦੀ ਅਸੀਂ ਗੱਲ ਕਰਦੇ ਹਾਂ, ਇਸ ਪ੍ਰੋਗਰਾਮ ਦੀ ਗੱਲ ਕਰਦੇ ਹੈਗੇ ਆ ਨਾ, ਕਾਫੀ ਐਪੀਸੋਡ ਤੁਸੀਂ ਇਹਨਾਂ ਦੇ ਵਿੱਚ ਆਪਣੀਆਂ ਜਿਹੜੀਆਂ ਵੱਖ ਵੱਖ ਕਲਾਕਾਰੀਆਂ ਦਾ ਜ਼ੋਹਰ ਦਿਖਾਇਆ ਹੋਇਆ ਹੈ, ਇੱਥੇ ਆਉਣਾ ਕਿੱਦਾਂ ਸਬੱਬ ਬਣਿਆ? ਮਤਲਬ ਇਸ ਪ੍ਰੋਗਰਾਮ ਦੇ ਵਿੱਚ ਤੁਸੀਂ ਆਏ ਹੋ ਔਰ ਵੱਖ ਵੱਖ ਤਰ੍ਹਾਂ ਨਾਲ ਆਪਣੇ ਅੰਦਾਜ਼ ਜਿਹੜੇ ਪੇਸ਼ ਕੀਤੇ ਆ, ਅਤੇ ਕੀ ਕੁਝ ਲੱਗਿਆ ਕਿ ਕੀ ਕੁਝ ਤੁਸੀਂ ਸਿੱਖਿਆ ਇਸ ਪ੍ਰੋਗਰਾਮ ਤੋਂ? ਪਹਿਲੀ ਗੱਲ ਤਾਂ ਮੈਂ ਇੱਥੇ ਮਤਲਬ ਦੂਰਦਰਸ਼ਨ ਦੇ ਉੱਤੇ ਇਹ ਸਿੱਖਿਆ, ਮੈਂ ਥੀਏਟਰ ਪਹਿਲਾਂ ਕਾਫੀ ਕੀਤਾ, ਮੇਰੀ ਵੈਸੇ ਹੈਬਿਚੁਅਲ ਸੀਗੀ ਵੀ ਕਦੀ ਵੀ ਨਾ ਹਰ ਚੀਜ਼ ਨੂੰ ਕਰਨ ਵਾਸਤੇ ਤਿਆਰ ਰਹੋ। ਅਤੇ ਇੱਥੇ ਪਹਿਲਾਂ ਡਾਕਟਰ ਗੁਰਮੇਲ ਸਿੰਘ ਜੀ ਸੀਗੇ, ਅਤੇ ਉਹਨਾਂ ਨੇ ਬੁਲਾਇਆ ਸੀ, ਫਿਰ ਉਹਨਾਂ ਨੇ ਸਾਡਾ ਆਡੀਸ਼ਨ ਲਿਆ ਸੀਗਾ। ਅੱਛਾ, ਆਡੀਸ਼ਨ ਪਾਸ ਕਰਕੇ ਫਿਰ? ਯੈਸ ਯੈਸ, ਆਡੀਸ਼ਨ ਪਾਸ ਕਰਕੇ। ਇੱਥੇ ਬੜਾ ਅੱਛਾ ਪ੍ਰੋਸੀਜਰ ਆ, ਔਰ ਮੈਨੂੰ ਲੱਗਦਾ ਐਜ਼ ਏ ਆਰਟਿਸਟ ਹਮੇਸ਼ਾ ਤਿਆਰ ਰਹੋ। ਆਪਣੀ ਪ੍ਰੋਬਲਮ ਕੀ ਹੈ, ਇੱਥੇ ਇੱਕ ਲੈਵਲ 'ਤੇ ਆ ਕੇ ਸਾਨੂੰ ਐਂ ਲੱਗਣ ਲੱਗ ਪੈਂਦਾ ਵੀ ਅਸੀਂ ਆਡੀਸ਼ਨ ਕਿਉਂ ਦਈਏ, ਸਕਰੀਨ ਟੈਸਟ ਕਿਉਂ ਕਰੀਏ, ਇੱਦਾਂ ਦੀ ਕੋਈ ਗੱਲ ਨਹੀਂ ਦੀ। ਜਿੰਨੀਆਂ ਵੀ ਤੁਸੀਂ ਵੱਡੀਆਂ ਫਿਲਮਾਂ ਜਾਂ ਦੂਸਰੇ ਸ਼ੋਅਜ਼ ਵੀ ਦੇਖਦੇ ਹੋ, ਹਰ ਜਗ੍ਹਾ ਦੇ ਉੱਤੇ, ਈਵਨ ਅਮਿਤਾਭ ਬੱਚਨ ਵੀ ਅੱਜ ਤੱਕ ਜਦੋਂ ਕੋਈ ਫਿਲਮ ਕਰਦੇ ਹੋ, ਸਕਰੀਨ ਟੈਸਟ ਜ਼ਰੂਰ ਹੁੰਦਾ ਵੀ ਇਸ ਕਰੈਕਟਰ ਵਾਸਤੇ ਬੰਦਾ ਫਿੱਟ ਬੈਠ ਰਿਹਾ ਕਿ ਨਹੀਂ। ਔਰ ਐਜ਼ ਐਨ ਆਰਟਿਸਟ ਮੈਨੂੰ ਲੱਗਦਾ ਕਿ ਤੁਹਾਡੇ ਵਿੱਚ ਉਹ ਚੀਜ਼ ਹੋਣੀ ਚਾਹੀਦੀ, ਔਰ ਉਹ ਚੀਜ਼ ਮੈਂ ਦੂਰਦਰਸ਼ਨ 'ਤੇ ਆ ਕੇ ਹੋਰ ਉਹਦੇ 'ਚ ਪਰਿਪੱਕਵ ਹੋਇਆ। ਅੱਛਾ, ਅਤੇ ਫਿਰ ਸਾਡੇ ਮਤਲਬ ਆਡੀਸ਼ਨ ਹੋਏ, ਫਿਰ ਉਹ 'ਚੋਂ ਪਾਸ ਹੋ ਗਏ। ਫਿਰ ਨਾ ਇੱਥੇ ਬੜਾ ਅੱਛਾ ਪ੍ਰੋਸੀਜਰ, ਇੱਥੇ ਕਾਗਜ਼ੀ ਕਾਰਵਾਈ ਵੀ ਕਰਦੇ ਆ, ਐਪਲੀਕੇਸ਼ਨ ਲਿਖਾਉਂਦੇ ਆ ਵੀ ਯੂ ਆਰ ਐਨ ਆਰਟਿਸਟ ਔਰ ਮੈਂ ਇੱਥੇ ਪਰਫੋਰਮ ਕਰਨਾ ਚਾਹੁੰਦਾ ਚੀਜ਼ਾਂ, ਔਰ ਉਹ ਇੱਕ ਡਿਸਿਪਲਿਨ ਜਿਹੜਾ ਆਰਟਿਸਟ ਨੂੰ ਡਿਸਿਪਲਿਨ 'ਚੋਂ ਲੰਘਾਉਂਦੇ ਆ, ਅਤੇ ਉਹ ਬੜੀ ਇੱਕ ਅੱਛੀ ਚੀਜ਼ ਹੁੰਦੀ ਹੈ। ਔਰ ਮੈਨੂੰ ਨਾ ਦੂਰਦਰਸ਼ਨ ਨੂੰ ਲੈ ਕੇ ਪਹਿਲਾਂ ਇਹ ਸੀਗਾ ਵੀ ਇੱਥੇ ਪਤਾ ਨਹੀਂ ਉੱਦਾਂ ਹੀ ਹੋਰ ਕੰਮ ਹੁੰਦੇ, ਬਟ ਮੈਨੂੰ ਇਹ ਲੱਗਿਆ ਇੱਥੇ ਕੰਮ ਕਰਕੇ ਵੀ ਦੂਰਦਰਸ਼ਨ ਮਤਲਬ ਜਿੰਨੇ ਮਰਜ਼ੀ ਚੈਨਲ ਖੋਲ ਜਾਣ, ਜੋ ਮਰਜ਼ੀ ਹੋ ਜਾਵੇ, ਬਟ ਦੂਰਦਰਸ਼ਨ ਦਾ ਮੁਕਾਬਲਾ ਕੋਈ ਨਹੀਂ ਕਰ ਸਕਦਾ। ਸੱਚੀ ਗੱਲ, ਡਿਸਿਪਲਿਨ ਦੇ ਵਿੱਚ, ਪ੍ਰੋਗਰਾਮਿੰਗ ਦੇ ਵਿੱਚ, ਸ਼ੂਟਿੰਗ ਦੇ ਵਿੱਚ, ਜੋ ਇਹਨਾਂ ਦੇ ਵਿੱਚ ਰੁਤਬਾ ਵਾ, ਜੋ ਇਹਨਾਂ 'ਚ ਕੰਮ ਕਰਨ ਦਾ ਜਜ਼ਬਾ ਵਾ, ਮੈਂ ਨਹੀਂ ਕਿਤੇ ਹੋਰ ਦੇਖਿਆ ਵੀ ਇੰਨੇ ਕੀ ਤਰੀਕੇ ਨਾਲ ਕੰਮ ਕਰਦੇ ਆ। ਔਰ ਡਾਕਟਰ ਗੁਰਮੇਲ ਸਿੰਘ ਜੀ ਸੀਗੇ ਜਿਹੜੇ ਸਾਡੇ ਪ੍ਰੋਡਿਊਸਰ ਡਾਇਰੈਕਟਰ ਸੀਗੇ ਆਪਣੇ ਸ਼ੋਅ ਦੇ, ਤੇਰੀ ਮੇਰੀ ਤੂਤੂ ਮੈਮ ਦੇ, ਉਹਨਾਂ ਪ੍ਰੋਪਰ ਮੈਨੂੰ ਕਹਿੰਦੇ ਸੀ ਸਕ੍ਰਿਪਟ ਮੈਨੂੰ ਭੇਜ ਪਹਿਲਾਂ। ਅੱਛਾ, ਪਹਿਲਾਂ ਮੈਂ ਦੇਖੂੰਗਾ, ਇਹ ਮੈਂ ਦੱਸੂੰਗਾ, ਪਾਸ ਕਰੂੰਗਾ, ਫੇਰ ਕਰਨੀ ਹੈ। ਅੱਛਾ, ਕਿਉਂਕਿ ਇੱਥੇ ਨਾ ਧਿਆਨ ਬੜਾ ਰੱਖਿਆ ਜਾਂਦਾ। ਔਰ ਦੂਰਦਰਸ਼ਨ ਦੀ ਇੱਕ ਤਾਰੀਫ ਇਹ ਵੀ ਆ, ਸਿਰਫ ਦੂਰਦਰਸ਼ਨ ਹੀ ਇੱਕ ਐਸਾ ਚੈਨਲ ਆ ਜਿਹੜਾ ਕਿ ਤੁਸੀਂ ਆਪਣੇ ਪੂਰੇ ਪਰਿਵਾਰ ਨਾਲ ਬੈਠ ਕੇ ਦੇਖ ਸਕਦੇ। ਅੱਜ ਕੱਲ੍ਹ ਟੀਵੀ ਦੇਖਣਾ ਲੋਕਾਂ ਨੇ ਅਵੋਇਡ ਕਰਤਾ, ਕਿਉਂ? ਹੁੰਦਾ ਕੀ ਹੈ ਕਿ ਮੰਨ ਲਓ ਕੋਈ ਆਪਣੀ ਭੈਣ ਨਾਲ ਬੈਠਾ, ਕੋਈ ਮਾਂ ਨਾਲ ਬੈਠਾ, ਕੋਈ ਧੀ ਨਾਲ ਬੈਠਾ, ਦਿਮਾਗ 'ਚ ਹੁੰਦਾ ਕਿ ਪਤਾ ਨਹੀਂ ਸਕਰੀਨ 'ਤੇ ਕੋਈ ਇਹੋ ਜਿਹਾ ਸੀਨ ਆ ਜਾਵੇ ਜਿਹੜਾ ਆਪਾਂ ਸ਼ਾਇਦ ਉਹਨਾਂ ਦੇ ਵਿੱਚ ਸ਼ਰਮਿੰਦਗੀ ਮਹਿਸੂਸ ਕਰੀਏ ਕਰੀਏ। ਪਰ ਦੂਰਦਰਸ਼ਨ ਇੱਕ ਇਹੋ ਜਿਹਾ ਚੈਨਲ ਆ, ਤੁਸੀਂ ਬੈਠੇ ਹੋ ਸਾਰੇ ਪਰਿਵਾਰ ਦੇ ਵਿੱਚ ਬੈਠੇ ਹੋ, ਮਤਲਬ ਇੰਨਾ ਸਵੱਛ ਤਰੀਕੇ ਨਾਲ ਪ੍ਰੋਗਰਾਮ ਹੁੰਦੇ, ਔਰ ਇੰਨਾ ਵਧੀਆ ਹਿਊਮਰ ਜੇ ਕਾਮੇਡੀ ਵੀ ਕਰਦੇ ਨੇ, ਇੰਨੀ ਅੱਛੇ ਤਰੀਕੇ ਦੀ ਕਰਦੇ ਕਿ ਪੂਰੇ ਪਰਿਵਾਰ ਨਾਲ ਬੈਠ ਕੇ ਤੁਸੀਂ ਦੇਖ ਸਕਦੇ।
ਸੋ ਉਹ ਮੈਂ ਚੀਜ਼ ਇੱਥੋਂ ਸਿੱਖੀ ਹੈ, ਮੇਰੀ ਡਿਵੈਲਪਮੈਂਟ ਹੋਈ ਹੈ ਸਕ੍ਰਿਪਟ ਰਾਈਟਿੰਗ 'ਚ, ਚੀਜ਼ਾਂ 'ਚ। ਔਰ ਪਹਿਲਾਂ ਸਕ੍ਰਿਪਟ ਕਰੀਦੀ ਸੀ, ਫਿਰ ਉਹਦੇ 'ਤੇ ਪ੍ਰੋਪਰ ਸਰ ਨਾਲ ਬੈਠ ਕੇ ਉਹ ਪ੍ਰੋਪਰ ਕਰੀਦਾ ਸੀ, ਉਹਦੇ 'ਚ ਐਡੀਸ਼ਨ ਕਰੀਦੇ ਸੀ, ਕਟਿੰਗ ਕਰੀਦੀ ਸੀ, ਫਿਰ ਇੱਕ ਜਿਹੜਾ ਫਾਈਨਲ ਪ੍ਰੋਡਕਟ ਹੁੰਦਾ ਸੀ ਬੈਸਟ, ਉਹ ਪੇਸ਼ ਕਰੀਦਾ ਸੀ। ਕਿਉਂਕਿ ਜਦੋਂ ਇੱਦਾਂ ਕਰੀਦਾ ਫਿਰ ਆਟੋਮੈਟਿਕਲੀ ਚੀਜ਼ ਜਿਹੜੀ ਵਧੀਆ ਹੀ ਨਿਕਲ ਕੇ ਬਾਹਰ ਆਊ। ਬਹੁਤ ਸੋਹਣਾ। ਔਰ ਇਹ ਕੰਮ ਕਰਦਿਆਂ ਹੋਇਆ ਕਿਤੇ ਡਾਂਟ ਫਿਟਕਾਰ ਪਈ ਹੈ? ਯੈਸ, ਮੈਨੂੰ ਲੱਗਦਾ ਕਿ ਦੇਖੋ ਡਾਂਟ ਫਟਕਾਰ ਜਦੋਂ ਮੈਨੂੰ ਐਂ ਲੱਗਦਾ ਕਿ ਐਜ਼ ਐਨ ਆਰਟਿਸਟ ਮੇਰਾ ਫਰਜ਼ ਇਹ ਬਣਦਾ ਕਿ ਮੈਂ ਆਪਣੇ ਆਪ ਨੂੰ ਪ੍ਰੋਡਿਊਸਰ ਅਤੇ ਡਾਇਰੈਕਟਰ ਨੂੰ ਡਿਵੋਟ ਕਰਦਾ। ਬਿਕੋਜ਼ ਉਹਨਾਂ ਦਾ ਇੱਕ ਮਾਇੰਡ ਸੈੱਟ, ਉਹਨਾਂ ਨੇ ਕੋਈ ਚੀਜ਼ ਸੋਚੀ ਹੋਈ ਵੀ ਮੈਂ ਇਸ ਚੀਜ਼ ਨੂੰ ਇੱਦਾਂ ਕਰਨਾ, ਕਿਸੇ ਵੇਲੇ ਸਾਡੇ ਮਾਇੰਡ 'ਚ ਨਹੀਂ ਵੀ ਆਉਂਦੀ। ਅਤੇ ਬਟ ਜਿਹੜੇ ਪ੍ਰੋਡਿਊਸਰ ਡਾਇਰੈਕਟਰ ਬੜੇ ਪਿਆਰ ਨਾਲ ਡਾਂਟਦੇ ਸੀ, ਇਸ ਤਰ੍ਹਾਂ ਡਾਂਟਦੇ ਸੀ ਸਾਨੂੰ ਲੱਗਦਾ ਸਾਨੂੰ ਮੋਟੀਵੇਟ ਹੀ ਕਰਦੇ ਹਾਂ। ਸਹੀ ਗੱਲ ਹੈ, ਹੈ ਨਾ। ਇੱਕ ਡਾਂਟ ਹੁੰਦੀ ਆ ਵੀ ਡਾਂਟ ਦੇਣਾ, ਇੱਕ ਡਾਂਟ ਹੁੰਦੀ ਸਮਝਾਉਣਾ ਸਮਝਾਉਣਾ, ਪਰ ਉਹ ਇਸ ਤਰੀਕੇ ਨਾਲ ਸਮਝਾਉਣਾ ਵੀ ਜਿਹੜਾ ਸਮਝਣ ਰਿਹਾ ਉਹਨੂੰ ਵੀ ਪਤਾ ਲੱਗਦਾ ਕਿ ਹਾਂ ਸਹੀ ਗੱਲ ਬੋਲ ਰਹੇ ਆ। ਬਟ ਮੈਂ ਫਿਰ ਤੁਹਾਨੂੰ ਦੱਸਾਂ, ਦੂਰਦਰਸ਼ਨ ਹਿੰਦੁਸਤਾਨ ਦਾ ਸਭ ਤੋਂ ਵੱਡੀ ਟੀਵੀ ਸੀਰੀਜ਼ ਅਤੇ ਫੇਮਸ ਟੀਵੀ ਸੀਰੀਜ਼ ਉਹ ਦੂਰਦਰਸ਼ਨ 'ਤੇ ਆਈ ਹੈ, ਰਾਮਾਇਣ। ਹਿੰਦੁਸਤਾਨ ਦਾ ਸਭ ਤੋਂ ਵੱਡਾ ਸੁਪਰ ਹੀਰੋ ਸ਼ੋਅ ਸ਼ਕਤੀਮਾਨ ਉਹ ਦੂਰਦਰਸ਼ਨ 'ਤੇ ਆਇਆ। ਹਿੰਦੁਸਤਾਨ ਦਾ ਸਭ ਤੋਂ ਵੱਡਾ ਕਾਮੇਡੀ ਸ਼ੋਅ ਜਿਹਦਾ ਨਾਂ ਸੀ ਫਲੋਪ ਸ਼ੋਅ ਔਰ ਸਭ ਤੋਂ ਵੱਡਾ ਹਿੱਟ ਸ਼ੋਅ ਸੀਗਾ ਉਹ ਦੂਰਦਰਸ਼ਨ ਦੀ ਪੈਦਾਇਸ਼। ਸਹੀ ਗੱਲ ਹੈ। ਸੋ ਦੂਰਦਰਸ਼ਨ ਨੇ ਉਹ ਮੀਲ ਪੱਥਰ ਸਾਬਿਤ ਕੀਤੇ ਹੋਏ ਜਿਹੜਾ ਅੱਜ ਤੱਕ ਕੋਈ ਨਹੀਂ ਕਰ ਸਕਿਆ ਅਤੇ ਮੈਨੂੰ ਲੱਗਦਾ ਨਾ ਹੀ ਕੋਈ ਕਰ ਸਕੇਗਾ। ਕਿਉਂਕਿ ਅੱਜ ਕੱਲ੍ਹ ਤਾਂ ਵੈਸੇ ਵੀ ਲੋਕਾਂ ਨੂੰ ਨਾ ਪਾਣੀ ਦੇ ਬੁਲਬਲਿਆਂ ਵਾਂਗ ਜਲਦੀ ਜਲਦੀ ਕੁਝ ਕਰਨ ਦਾ ਹੈਗਾ। ਇੱਥੇ ਇਹ ਸਿਸਟਮ ਨਹੀਂ ਆ, ਇੱਥੇ ਇੱਕ ਸਿਸਟਮ ਆ। ਉਹ ਕਹਿੰਦੇ ਜੇ ਆਪਾਂ ਕੋਈ ਕੰਮ ਕੋਈ ਚੀਜ਼ ਕਰਨ ਲੱਗੇ ਹਾਂ ਤਾਂ ਇਸ ਤਰੀਕੇ ਨਾਲ ਕਰੀਏ ਵੀ ਉਹ ਕਮਾਲ ਹੋ ਜਾਏ। ਜੇ ਉਹ 2 ਸਾਲ ਬਾਅਦ ਵੀ ਲੋਕ ਦੇਖ ਰਹੇ ਨਾ ਤਾਂ ਲੋਕਾਂ ਨੂੰ ਓਨਾ ਹੀ ਮਜ਼ਾ ਆਵੇ ਜਿੰਨਾ 2 ਸਾਲ ਪਹਿਲਾਂ ਆਇਆ ਸੀ। ਬਿਲਕੁਲ, ਅੱਜ ਅਸੀਂ ਉਹ ਝਲਕੀਆਂ ਦੇਖ ਰਹੇ ਹਾਂ ਤੁਹਾਡੇ ਪ੍ਰੋਗਰਾਮਾਂ ਦੀਆਂ, ਅਤੇ ਅੱਜ ਵੀ ਓਨਾ ਹੀ ਆਨੰਦ ਆ ਰਿਹਾ ਜਦੋਂ ਅਸੀਂ ਪਹਿਲੀ ਵਾਰ ਕਿਸੇ ਨੂੰ ਦੇਖਦੇ ਹੁੰਦੇ ਹਾਂ ਅਤੇ ਉਹ ਜਿਹੜਾ ਆਨੰਦ ਸਾਨੂੰ ਉਦੋਂ ਆਉਂਦਾ ਆ। ਅਤੇ ਅੱਛਾ, ਹੁਣ ਤੁਹਾਡੇ ਇੱਕ ਕੋਮੇਡੀਅਨ ਦਾ ਮਤਲਬ ਕੋਈ ਵੀ ਇੱਦੀ ਝਲਕ ਸਾਨੂੰ ਦਿਖਾ ਦਿਓ, ਤੁਸੀਂ ਲਾਈਵ ਕਰਕੇ ਦਿਖਾ ਦਿਓ, ਦੱਸੋ ਕਿ ਆਪਣਾ ਕੀ ਕੁਝ ਅੰਦਰ ਲੈ ਕੇ ਬੈਠੇ ਹੋਏ। ਮੈਂ ਨਾ ਪੜ੍ਹਾਈ ਲਿਖਾਈ ਬਹੁਤ ਕੀਤੀ ਆ ਅਤੇ ਕਈ ਵਾਰੀ ਮੈਨੂੰ ਐਜੂਕੇਸ਼ਨ ਨੂੰ ਲੈ ਕੇ ਨਾ ਬੜਾ ਮਤਲਬ ਹਰ ਬੰਦੇ ਦਾ ਆਪਣਾ ਇੱਕ ਮਾਇੰਡ ਸੈੱਟ ਹੁੰਦਾ। ਮੈਂ ਐਜੂਕੇਸ਼ਨ ਨੂੰ ਲੈ ਕੇ ਨਾ ਕਈ ਵਾਰੀ ਹੋਰ ਤਰ੍ਹਾਂ ਸੋਚਦਾ। ਮੈਂ ਕਾਫੀ ਸਟੱਡੀ ਕੀਤੀ, ਪਹਿਲਾਂ ਮੈਂ BSC ਮੈਡੀਕਲ ਕੀਤੀ, ਫਿਰ ਮੈਂ MSC ਬੋਟਨੀ ਕੀਤੀ, ਫਿਰ ਮੈਂ BEd ਕੀਤੀ, ਫਿਰ ਮੈਂ MEd ਕੀਤੀ, ਫਿਰ ਮੈਂ UGC ਨੈੱਟ ਵੀ ਕਲੀਅਰ ਕੀਤਾ। ਅਤੇ ਮੈਂ ਪੜ੍ਹਾਈ ਬਹੁਤ ਜ਼ਿਆਦਾ ਕਰ ਗਿਆ। ਮੈਂ ਜਦੋਂ ਤੁਸੀਂ ਮੇਰੇ ਨਾਲ ਗੱਲ ਕਰਦੇ ਪਏ ਸੀ ਨਾ, ਮੈਂ ਤੁਹਾਨੂੰ ਕਿਹਾ ਸੀ, ਮੈਂ ਕਿਹਾ ਆਈ ਐਮ ਮਤਲਬ ਓਵਰ ਐਜੂਕੇਟਡ ਕਮੇਡੀਅਨ, ਐਜੂਕੇਸ਼ਨ ਜ਼ਿਆਦਾ ਕਰ ਗਿਆ, ਪੜ੍ਹਿਆ ਲਈ ਹੈ ਕਮੇਡੀਅਨ ਹੈ ਸਾਡਾ ਨਾ। ਅਤੇ ਉਹ ਐਜੂਕੇਸ਼ਨ ਨੂੰ ਲੈ ਕੇ ਨਾ ਕਈ ਵਾਰੀ ਮੇਰੇ ਦਿਮਾਗ 'ਚ ਹੁੰਦਾ ਜਿਵੇਂ ਮੈਨੂੰ ਇੰਗਲਿਸ਼ ਲੈਂਗੁਏਜ ਬੜੀ ਅਜੀਬ ਲੱਗਦੀ ਸੀ। ਅੱਛਾ, ਰਿਸਪੈਕਟ ਕਰਦੇ ਹਾਂ ਹਰ ਭਾਸ਼ਾ ਦੀ, ਵੈਸੇ ਸਾਨੂੰ ਸਭ ਤੋਂ ਵੱਧ ਪਿਆਰ ਆਪਣੀ ਪੰਜਾਬੀ ਮਾਂ ਬੋਲੀ ਨਾਲ, ਪਰ ਅਸੀਂ ਬਾਕੀ ਭਾਸ਼ਾਵਾਂ ਦੇ ਵੀ ਉਨੀ ਹੀ ਰਿਸਪੈਕਟ ਕਰਦੇ ਹਾਂ। ਪਰ ਵੈਸੇ ਮੈਂ ਐਜੂਕੇਸ਼ਨ ਦੇ ਤੌਰ 'ਤੇ ਕਰ ਰਹਾ ਵੀ ਇੰਗਲਿਸ਼ ਜਦੋਂ ਪੜ੍ਹੀਦਾ ਨਾ, ਇੰਗਲਿਸ਼ ਮੈਨੂੰ ਕੁਛ ਗੱਲਾਂ ਬੜੀਆਂ ਲੱਗਦੀਆਂ, ਕਿੱਥੇ ਦੀਆਂ ਹੈਗੀਆਂ, ਕਿਉਂਕਿ ਇੰਗਲਿਸ਼ ਦੇ ਵਿੱਚ ਜਿਵੇਂ ਕੁਛ ਅੱਖਰ ਤੁਸੀਂ ਦੇਖਿਆ ਹੋਏਗਾ ਸਾਇਲੈਂਟ ਹੁੰਦੇ ਆ, ਜਿਵੇਂ ਨੌਲੇਜ ਦਾ ਕੇ ਸਾਇਲੈਂਟ ਆ, ਅੱਗ ਲਾਉਣੀ ਇਹੋ ਜਿਹੀ ਨੌਲੇਜ ਨੂੰ ਜਿਹਦਾ ਕੇ ਸਾਇਲੈਂਟ ਆ। ਹੁਣ ਸਾਈਕੋਲੋਜੀ ਦਾ ਪੀ ਸਾਇਲੈਂਟ ਆ, ਚਲੋ ਇਹ ਐਕਸੈਪਟ ਕਰ ਲੈਂਦੇ ਕਿਉਂਕਿ ਉਹ ਹੈ ਹੀ ਸਾਈਕੋ, ਉਹਦਾ ਮਾਇੰਡ ਨਹੀਂ। ਅੱਛਾ, ਹੁਣ ਨਾਈਫ ਦਾ ਕੇ ਸਾਇਲੈਂਟ ਆ, ਪਰ ਜਦੋਂ ਕਿਸੇ ਦੇ ਵੱਜਦੀ ਹੈ ਚੀਕਾਂ ਕਢਾ ਦਿੰਦੀ, ਕੇ ਨੂੰ ਸਾਇਲੈਂਟ ਕਰ ਤੋ ਹੀ ਚੀਕਾਂ ਬੁਲਾਉਂਦੀ। ਨਿਮੋਨੀਆ ਦਾ ਪੀ ਸਾਇਲੈਂਟ ਆ, ਪੀ ਤੋਂ ਸ਼ੁਰੂ ਹੁੰਦਾ ਨਿਮੋਨੀਆ, ਪੀ ਸਾਇਲੈਂਟ ਆ, ਪਰ ਜਿਹਨੂੰ ਨਿਮੋਨੀਆ ਹੁੰਦਾ ਕੰਬਣੀ ਛਿੜੀ ਹੁੰਦੀ ਆ, ਉਹਦੀ ਪੀ ਵੱਜੀ ਹੁੰਦੀ, ਉਹਦੀ ਪੀ ਵੀ ਵੱਜੀ ਹੁੰਦੀ। ਸੋ ਇਹ ਸਭ ਤੋਂ ਪਹਿਲੀ ਗੱਲ ਤਾਂ ਮੇਰੇ ਦਿਮਾਗ 'ਚ ਇਹ ਆ ਵੀ ਇਹ ਅੱਖਰ ਸਾਇਲੈਂਟ ਕਿਉਂ ਨੇ, ਕੀ ਗੱਲ, ਇਹ ਅੱਖਰ ਵਿਆਹ ਵਰੇ ਆ। ਅੱਛਾ, ਜਿਹੜੇ ਵਿਆਹ ਵਰੇ ਹੁੰਦੇ ਸਾਇਲੈਂਟ ਹੁੰਦੇ ਆ, ਸਾਇਲੈਂਟ ਹੋ ਜਾਂਦੇ ਆ, ਕਿਉਂਕਿ ਵਿਆਹ ਤੋਂ ਬਾਅਦ ਫਿਰ ਵਾਈਫ ਬੋਲਦੀ ਹੈ, ਬੰਦਾ ਸਾਇਲੈਂਟ ਹੁੰਦਾ, ਹਸਬੈਂਡ ਦਾ ਕੰਮ ਹੁੰਦਾ ਸੁਣਨਾ, ਹਸਬੈਂਡ ਦਾ ਮਤਲਬ ਵੀ ਹੁੰਦਾ ਵਾ ਕਿਉਂਕਿ ਵਿਆਹ 'ਚ ਤਾਂ ਬੈਂਡ ਵੱਜਦਾ, ਉਹਨੂੰ ਤਾਂ ਹੀ ਮੈਨੂੰ ਹਸਬੈਂਡ। ਅੱਛਾ, ਜ਼ਰੂਰ ਇੱਕ ਮੀਆਂ ਬੀਬੀ ਉੱਤੇ ਝਗੜੇ ਉੱਤੇ ਜਾਂ ਅਸੀਂ ਕਹਿ ਲਿਓ ਕੁਛ ਹਾਸ ਰਸ ਪੈਦਾ ਕਰ ਦਿਓ, ਇੱਕ ਕਲਿੱਪ ਵੀ ਅਸੀਂ ਤੁਹਾਨੂੰ ਦਿਖਾਉਂਦੇ ਹਾਂ। ਨਾ ਤੇਰੀ ਨਾ ਮੇਰੀ, ਰਾਜਮਾ ਬਣਾ। ਹਾਏ ਹਾਏ, ਮੈਨੂੰ ਲੱਗਦਾ ਤੁਹਾਡਾ ਨਾ ਦਿਮਾਗ ਹਿੱਲਿਆ ਪਿਆ। ਅੱਗੇ ਆਲੂਆਂ ਦੀ ਵਾਈ ਬਾਦੀ ਕਰਕੇ ਮੈਂ ਖੇੜਾ 'ਚ ਡੋਣ ਨੂੰ ਫਿਰਦੀ ਹਾਂ, ਤੁਸੀਂ ਹੋਰ ਮੈਨੂੰ ਮਾਰਨ ਦੀ ਕੋਸ਼ਿਸ਼ ਕਰੋ ਰਾਜਮਾ ਖਵਾ ਕੇ। ਹੱਦ ਹੋ ਗਈ ਤੇਰੇ ਵਾਲੀ, ਮੈਂ ਜਿਹੜੀ ਵੀ ਚੀਜ਼ ਦੱਸਦਾ ਵਾਂ ਉਹਦੇ ਵਿੱਚ ਨੁਕਸ ਕੱਢੀ ਜਾਂਦੀ ਹੈ, ਫਿਰ ਮੇਰੇ ਕੋਲੋਂ ਕਿਉਂ ਪੁੱਛਦੀ ਹੈ, ਜੋ ਬਣਾਉਣੇ ਬਣਾ ਲਾ। ਹਾਏ ਹਾਏ, ਟੁੱਟ ਕੇ ਕਿੱਦਾਂ ਪੈਂਦੇ ਨੇ ਕੁੱਤੇ ਵਾਂਗੂ, ਮੈਨੂੰ ਸਮਝ ਨਹੀਂ ਲੱਗਦੀ। ਮੈਂ ਸਬਜ਼ੀ ਬਾਰੇ ਪੁੱਛਿਆ ਕਿ ਤੁਹਾਡੀ ਪੂੰਛਲ ਤੇ ਪੈਰ ਰੱਖ ਲੈ। ਮੇਰਾ ਨਾ ਮੂਡ ਨਾ ਖਰਾਬ ਕਰ, ਤੇ ਮੈਂ ਦੱਸਾਂ ਜਿਹੜੀ ਗੱਲ, ਮੇਰੇ ਮੂੰਹ ਨਾ ਲੱਗਿਆ ਕਰ ਬੋਦੀ, ਜੋ ਧਰਨਾ ਕਰ ਲੈ ਮੇਰੇ ਗਲੋਂ ਨੱਥ। ਓਏ ਹੋਏ ਹੋਏ ਹੋਏ, ਏਦਾਂ ਨਹੀਂ ਮੈਂ ਗਲੋਂ ਲੱਥਦੀ। ਹਾਂ, ਕਿਤੇ ਘਰੋਂ ਦੌੜ ਕੇ ਤੇ ਨਹੀਂ ਆਈ, 250 ਬੰਦੇ ਦੀ ਬਰਾਤ ਲੈ ਕੇ ਆਇਆ ਸੀ। ਕਿਹੜੀਆਂ ਰੋਟੀਆਂ ਪਾੜਨ ਨੇ, ਕਿਹੜੀਆਂ ਰੋਟੀਆਂ, ਅੱਧੀ ਬਰਾਤ ਮੇਰੀ ਭੁੱਖੀ ਵਾਪਸ ਆਈ, ਉਹਦੇ ਮੈਂ ਆਉਂਦੇ ਹੋਏ ਰਸਤੇ 'ਚ ਉਹਨਾਂ ਨੂੰ ਕੁਲਚੇ ਛੋਲੇ ਖਵਾਏ ਆ, ਜਦੋਂ ਮੇਰੀ ਵਾਰੀ ਆਈ ਉਹ ਵੀ ਮੁੱਕ ਗਏ, ਲਾੜਾ ਭੁੱਖਾ ਹੀ ਰਹਿ ਗਿਆ।
ऐसे भुखिया नंगिया के घर व्याया गया मैं। लोगो की दसा तुम मेरे सोहरे इन्ने झूठे है ना, व्याह तो पहला कहते ही साड़ी कुड़ी ने कुकिंग कोर्स किया है, ते बाद च पता लगे जो चौंके चाड़ी खीर दे विच बड़ियां पातियां। हाय हाय तेरी मां ने क्या सी कोई नवी डिश पेश कर, मैं कह इन्होंने केड़ा कदी खीर च बड़ियां पा के खादी होनी है। ओ तू रहन दे, मैं पूछे तेरा भरा की करदा? ओखे ओ ते दंदा दा एडा वड्डा डॉक्टर है, ओ ते मैं जाके देखया कचहरी दे बाहर फुटपाथ ते बैठ के जमूर नाल लोकां दी दाड़ा कटदा। खबरदार जे मेरे भरा बारे कोई गल कीती मैं ना बेलना मार के ना दाड़ा हला दूं। ਕਾਰਾਂ ਖਿਲਾਰਨ ਦੀ ਲੋੜ ਨਹੀਂ ਹੈਗੀ, ਇਹ ਪਹਿਲਾਂ ਹੀ ਖਿਲਰੀਆਂ ਪਈਆਂ ਮੇਰੇ ਸਹੁਰਿਆਂ ਦੀਆਂ ਪਿੰਡੀਆਂ ਖਾ ਕੇ। ਧਰਮ ਨਾਲ ਲੋਕੋ, ਇੰਨੀਆਂ ਸਖਤ ਪਿੰਡੀਆਂ ਜਿਵੇਂ ਸੀਮਟ ਦੀਆਂ ਬਣਾਈਆਂ, ਚਾਰ ਇੱਕਦਮ ਮਸਾਲਾ ਰਲਾ ਕੇ। ਕੀ ਦੱਸਾਂ ਤੁਹਾਨੂੰ, ਮੇਰੀਆਂ ਦਾੜਾਂ ਟੁੱਟ ਗਈਆਂ, ਧਰਮ ਨਾਲ ਪਿੰਡੀਆਂ ਨਹੀਂ ਟੁੱਟੀਆਂ। ਪਿੰਡੀਆਂ ਦਾ ਤੇ ਮੈਨੂੰ ਅੱਛਾ, ਚਾਰ ਇੱਕਦਮ ਮਸਾਲਾ ਪੁਰਾਣੀਆਂ ਗੱਲਾਂ ਵੀ ਪਿਛਲੀਆਂ ਕੱਢ ਕੱਢ ਕੇ ਕਿੱਦਾਂ ਮੀਣੇ ਤੀਣੇ ਦੇ ਕੇ ਹਾਸਰਸ ਪੈਦਾ ਕੀਤਾ ਜਾਂਦਾ। ਮੈਨੂੰ ਲੱਗਦਾ ਲੋਕ, ਕਿਉਂਕਿ ਕੀ ਹੁੰਦਾ ਚਾਹੇ ਕਿਸੇ ਦੀ ਵੀ ਲੜਾਈ ਹੋਵੇ ਘਰ ਦੇ ਵਿੱਚ, ਪਤੀ ਪਤਨੀ ਦੀ ਹੋਵੇ ਜਾਂ ਘਰਦਿਆਂ ਦੀ ਆਪਸ 'ਚ ਵੀ ਹੋਵੇ, ਬੇਸਿਕਲੀ ਜਿਹੜੇ ਹੁੰਦੇ ਨਾ, ਕਹਿੰਦੇ ਨਾ ਇੱਕ ਕਹਾਵਤ ਆ ਪੰਜਾਬੀ ਦੇ ਵਿੱਚ ਵੀ ਲੜਾਈ ਵੀ ਉੱਥੇ ਹੁੰਦੀ ਜਿੱਥੇ ਪਿਆਰ ਹੁੰਦਾ। ਜੇ ਤੁਹਾਡੇ ਘਰਾਂ ਦੇ ਵਿੱਚ ਲੜਾਈਆਂ ਹੁੰਦੀਆਂ ਛੋਟੀਆਂ ਛੋਟੀਆਂ ਲੜਾਈਆਂ ਹੁੰਦੀਆਂ, ਬੇਸਿਕਲੀ ਉਹ ਲੜਾਈਆਂ ਨਹੀਂ ਹੁੰਦੀਆਂ, ਉਹ ਝਗੜੇ ਹੁੰਦੇ ਆ। ਔਰ ਮੈਨੂੰ ਲੱਗਦਾ ਉਹ ਝਗੜੇ ਕਈ ਵਾਰੀ ਨਾ ਉਹਨਾਂ ਝਗੜਿਆਂ ਨੂੰ ਕਰਕੇ ਅਤੇ ਇੱਕ ਦੂਜੇ ਨੂੰ ਅਕਲ ਵੀ ਆ ਜਾਂਦੀ ਆ ਵੀ ਨਹੀਂ ਹੁਣ ਨਹੀਂ ਇੱਦਾਂ ਕਰਨਾ, ਇਹ ਗੱਲ ਠੀਕ ਕਰ ਰਹੀ ਆ ਜਾਂ ਇਹ ਗੱਲ ਠੀਕ ਕਰ ਰਿਹਾ। ਤਾਂ ਇਹ ਝਗੜੇ ਜਿਹੜੇ ਮੈਨੂੰ ਲੱਗਦਾ ਉਹ ਕਈ ਵਾਰੀ ਚੰਗਿਆਈ ਦਾ ਕਾਰਨ ਵੀ ਬਣ ਜਾਂਦੇ। ਬਿਲਕੁਲ। ਔਰ ਬਹੁਤ ਸਾਰੀਆਂ ਫਿਲਮਾਂ ਦੇ ਵਿੱਚ ਤੁਸੀਂ ਐਕਟ ਕਰ ਚੁੱਕੇ ਹੋ, ਹੈ ਨਾ, ਬਹੁਤ ਸਾਰੇ ਬਾਕੀ ਪ੍ਰਾਈਵੇਟ ਚੈਨਲ ਉੱਤੇ ਵੀ ਤੁਸੀਂ ਕੀਤਾ ਹੈਗਾ, ਕੰਮ ਕੀਤਾ ਹੈਗਾ ਆ। ਸਾਡੇ ਦੂਰਦਰਸ਼ਨ 'ਤੇ, ਆਪਣੇ ਦੂਰਦਰਸ਼ਨ 'ਤੇ ਕੰਮ ਕਰਨਾ ਅਤੇ ਬਾਕੀ ਹੋਰ ਪ੍ਰਾਈਵੇਟ ਚੈਨਲਾਂ 'ਤੇ ਕੰਮ ਕਰਨਾ, ਕਿੰਨਾ ਕੁ ਜ਼ਿਆਦਾ ਫਰਕ ਲੱਗਦਾ ਹੁੰਦਾ ਹੈ ਤੁਹਾਨੂੰ, ਜਾਂ ਇੱਕ ਉਸ ਸਮੇਂ ਆਪਣੇ ਆਪ ਨੂੰ ਕਿੱਦਾਂ ਪ੍ਰਿਪੇਅਰ ਕਰਦੇ ਹੋ? ਪ੍ਰਿਪੇਅਰ ਤਾਂ ਇੱਦਾਂ ਵੀ ਹੁਣ ਤਾਂ ਆਦਤ ਪੈ ਗਈ, ਬਟ ਹਮੇਸ਼ਾ ਮੈਨੂੰ ਅੱਜ ਵੀ ਮੈਨੂੰ ਐਂ ਲੱਗਦਾ ਐਜ਼ ਏ ਆਰਟਿਸਟ, ਉਹ ਪਤਾ ਨਹੀਂ ਉਸ ਚੀਜ਼ ਨੂੰ ਆਪਾਂ ਡਰ ਕਹਾਂਗੇ ਕਿ ਕੀ ਕਹਾਂਗੇ ਜਾਂ ਫਿਰ ਤੁਹਾਡੀ ਪੋਜ਼ਿਟਿਵਿਟੀ ਕਹਾਂਗੇ, ਕਿ ਜਦੋਂ ਵੀ ਕਿਤੇ ਪਰਫੋਰਮ ਕਰਨਾ ਹੁੰਦਾ, ਅੱਜ ਵੀ ਮੈਨੂੂੰ ਉਹੀ ਡਰ ਉਹੀ ਨਰਵਸਨੈਸ ਹੁੰਦੀ ਆ ਵੀ ਮੈਨੂੰ ਹੁੰਦਾ ਵੀ ਪ੍ਰਿਪੇਅਰ ਕਰਕੇ ਜਾਵਾਂ ਆਪਣਾ ਮਾਇੰਡ ਥੋੜ੍ਹਾ ਉਸ ਹਿਸਾਬ ਨਾਲ, ਚਾਹੇ ਕਿਤੇ ਵੀ ਕਰਨਾ ਹੋਵੇ। ਔਰ ਇਹ ਇੱਕ ਹੈਬਿਟ ਵੀ ਹੋਣੀ ਚਾਹੀਦੀ ਮੈਨੂੰ ਲੱਗਦਾ, ਚਾਹੇ ਕੋਈ ਵੀ ਕੰਮ ਜ਼ਿੰਦਗੀ 'ਚ ਕਰਨਾ ਹਮੇਸ਼ਾ ਆਪਣਾ ਮਾਇੰਡ ਸੈੱਟ ਰੱਖੋ ਵੀ ਪ੍ਰਿਪਰੇਸ਼ਨ ਕਰਕੇ ਰੱਖਣੀ ਹੈ। ਪਰ ਕਈ ਟਾਈਮ ਦਾ ਕੁਛ ਐਮਰਜੈਂਸੀ 'ਚ ਕਰਨਾ ਆ ਜਾਵੇ, ਉਸ ਚੀਜ਼ ਵਾਸਤੇ ਵੀ ਮਾਇੰਡ ਪ੍ਰਿਪੇਅਰ ਕਰਕੇ ਰੱਖੋ। ਪ੍ਰੈਪਰੇਸ਼ਨ ਐਮਰਜੈਂਸੀ ਵਾਸਤੇ ਵੀ ਹੋਣੀ ਚਾਹੀਦੀ ਵੀ ਕੱਲ੍ਹ ਨੂੰ ਕੁਛ ਐਮਰਜੈਂਸੀ 'ਚ ਕਰਨਾ ਪੈ ਜੇ, ਕੁਛ ਤੁਹਾਨੂੰ ਅਚਾਨਕ ਕਰਨਾ ਪੈ ਰਿਹਾ ਵਾ, ਉਸ ਚੀਜ਼ ਵਾਸਤੇ ਵੀ ਮਾਇੰਡ ਪ੍ਰਿਪੇਅਰ ਕਰਕੇ ਰੱਖੋ। ਇਹ ਮੈਨੂੰ ਲੱਗਦਾ ਕਿ ਹੈਬਿਟ ਆ ਜਿਹੜੀ ਕਿ ਤੁਹਾਨੂੰ ਜਿਹਦੇ ਨਾਲ ਤੁਸੀਂ ਕਿਤੇ ਵੀ ਵਧੀਆ ਕੰਮ ਕਰ ਸਕਦੇ ਹੋ। ਔਰ ਉਹ ਮੈਂ ਹੈਬਿਟ ਦੂਰਦਰਸ਼ਨ ਤੋਂ ਸਿੱਖੀ ਆ, ਅਤੇ ਉਹਦਾ ਫਾਇਦਾ ਮੈਨੂੰ ਬਾਹਰ ਪ੍ਰਾਈਵੇਟ ਚੈਨਲਸ 'ਤੇ ਵੀ ਹੋ ਰਿਹਾ, ਕਿਉਂਕਿ ਜਿਹੜੀ ਚੀਜ਼ ਮੈਂ ਇੱਥੋਂ ਸਿੱਖੀ ਆ, ਸਿੱਖ ਕੇ ਗਿਆ ਵਾਂ, ਲਰਨ ਕਰਕੇ ਗਿਆ ਵਾਂ, ਉਹ ਬਾਹਰ ਮੈਨੂੰ ਉਹਦਾ ਬਹੁਤ ਜ਼ਿਆਦਾ ਫਾਇਦਾ ਹੋ ਰਿਹਾ ਕਰਨ ਦੇ ਵਿੱਚ, ਆਪਣੀ ਪਰਫੋਰਮੈਂਸ ਦੇ ਵਿੱਚ ਜਾਂ ਚੀਜ਼ਾਂ ਨੂੰ ਕਰਨ ਦੇ ਵਿੱਚ। ਸੋ ਇਸ ਚੀਜ਼ ਦੇ ਵਾਸਤੇ ਮੈਂ ਦੂਰਦਰਸ਼ਨ ਦਾ ਹਮੇਸ਼ਾ ਥੈਂਕਸ ਵਾਂ, ਧੰਨਵਾਦੀ ਹਾਂ ਅਤੇ ਰਹਾਂਗਾ ਜੀ। ਬਿਲਕੁਲ। ਔਰ ਜਦੋਂ ਦੂਰਦਰਸ਼ਨ ਦਾ ਨਾਮ ਜੁੜ ਜਾਂਦਾ, ਅਸੀਂ ਖੁਦ ਕਹਿੰਦੇ ਹਾਂ ਕਿ ਦੂਰਦਰਸ਼ਨ ਦੇ ਅਸੀਂ ਆਰਟਿਸਟ ਹਾਂ ਨਾ, ਅਤੇ ਫਿਰ ਬਾਕੀ ਜਗ੍ਹਾ 'ਤੇ ਵੀ ਜੋ ਸਾਡਾ ਨਾਮ ਬਣਦਾ ਉਹ ਆਪਣੇ ਆਪ 'ਤੇ ਇੱਕ ਮਾਣ ਮਹਿਸੂਸ ਹੁੰਦਾ, ਦੂਰਦਰਸ਼ਨ 'ਤੇ ਮਾਣ ਮਹਿਸੂਸ ਹੁੰਦਾ। ਮੈਂ ਗੱਲ ਕਹਿਣੀ ਚਾਹੁੰਦਾ, ਵੇਖੋ ਦੂਰਦਰਸ਼ਨ ਦਾ ਨਾਮ ਭਾਵੇਂ ਦੂਰਦਰਸ਼ਨ ਹੈ, ਪਰ ਲੋਕ ਸਭ ਤੋਂ ਜ਼ਿਆਦਾ ਕਰੀਬ ਦੂਰਦਰਸ਼ਨ ਦੇ ਹੀ ਹੈਗੇ, ਨਾਮ 'ਚ ਦੂਰ ਆ ਪਰ ਕਰੀਬ ਸਭ ਤੋਂ ਜ਼ਿਆਦਾ ਲੋਕ ਇਹਦੇ ਹੀ ਨੇ। ਔਰ ਮੈਂ ਤੁਹਾਨੂੰ ਦੱਸਾਂ, ਮੈਂ ਨਾ ਹੁਣੇ ਜੀ ਜਦੋਂ ਅਸੀਂ ਤੂਤੂ ਮੈਂ ਤੇਰੀ ਮੇਰੀ ਤੂਤੂ ਮੈਂ ਪ੍ਰੋਗਰਾਮ ਕੀਤਾ ਸੀ, ਹੋਰ ਵੀ ਸੀ ਇੱਕ ਦੋ ਸ਼ੋਅ ਜਿਵੇਂ ਲਾਈਵ ਮੈਂ ਕੀਤੇ ਸੀ ਇੱਥੇ, ਅਤੇ ਮੈਨੂੰ ਐਂ ਲੱਗਦਾ ਸੀਗਾ ਕਿ ਦੂਰਦਰਸ਼ਨ ਸ਼ਾਇਦ ਲੋਕ ਦੇਖਦੇ ਨਹੀਂ, ਮਤਲਬ ਹੁਣ ਮੈਨੂੰ ਐਂ ਲੱਗਦਾ ਸੀ ਵੀ ਪਤਾ ਨਹੀਂ ਮੇਰਾ ਸ਼ੋਅ ਸ਼ੁਰੂ ਕਰਨ ਲੱਗੇ ਲੋਕ ਦੇਖਣਗੇ ਵੀ ਕਿ ਨਹੀਂ ਦੇਖਣਗੇ, ਕਿਉਂਕਿ ਹੁਣ ਸੋਸ਼ਲ ਮੀਡੀਆ ਹੋਰ ਬੜੇ ਹੈ ਨਾ, ਇੰਟਰਨੈਟ 'ਤੇ ਬੜੇ ਚੈਨਲਸ ਬੜੇ ਤਰੀਕੇ ਨੇ, ਯੂਟਿਊਬ ਵਗੈਰਾ, ਜਿਨ੍ਹਾਂ 'ਤੇ ਲੋਕ ਹੈ ਨਾ ਚੀਜ਼ਾਂ ਦੇਖਦੇ ਰਹਿੰਦੇ ਆ, ਅਤੇ ਮੈਨੂੰ ਲੱਗਾ ਪਤਾ ਨਹੀਂ ਆਪਾਂ ਕਰਨ 'ਤੇ ਲੱਗੇ ਹਾਂ, ਪਤਾ ਨਹੀਂ ਲੋਕਾਂ ਤੱਕ ਪਹੁੰਚੇਗਾ ਜਾਂ ਦੇਖਣਗੇ ਕਿ ਵੀ ਨਹੀਂ। ਪਰ ਜਦੋਂ ਮੈਂ ਕੀਤਾ, ਮੈਂ ਤੁਹਾਨੂੰ ਸੱਚੀ ਗੱਲ ਦੱਸਦਾ, ਮੈਂ ਜਿੰਨੇ ਵੀ ਏਰੀਆ 'ਚ ਉਹਨਾਂ ਏਰੀਆ ਦੇ ਵਿੱਚ ਜਿੱਥੇ ਸ਼ਾਇਦ ਲੋਕ ਟੀ ਵੀ ਬਾਕੀ ਚੈਨਲ ਦੇਖਦੇ ਵੀ ਨਹੀਂ, ਉੱਥੇ ਤੇਰੀ ਮੇਰੀ ਤੂਤੂ ਮੈਮਾ ਤਾਂ ਪਛਾਣਦੇ, ਓ ਭਾਈ ਤੇਰੀ ਮੇਰੀ ਤੂਤੂ ਮੈਮਾ, ਓ ਭਾਈ ਫੁੱਫੜ ਬੜਾ ਬੜਾ ਹੱਸਾ ਪਾਇਆ। ਔਰ ਦੂਰਦਰਸ਼ਨ ਸਿਰਫ ਪਿੰਡਾਂ ਦੇ ਵਿੱਚ ਨਹੀਂ, ਸ਼ਹਿਰਾਂ 'ਚ ਵੀ ਉਹਨਾਂ ਹੀ ਦੇਖਿਆ ਜਾਂਦਾ, ਸ਼ਹਿਰਾਂ 'ਚ ਅੱਜ ਕੱਲ੍ਹ ਜ਼ਿਆਦਾ ਦੇਖਿਆ ਜਾਂਦਾ, ਕਿਉਂਕਿ ਲੋਕਾਂ ਦੇ ਦਿਮਾਗ 'ਚ ਪਤਾ ਕੀ ਬੈਠਾ ਹੋਇਆ ਵੀ ਦੂਰਦਰਸ਼ਨ ਜਿਹੜਾ ਵਾ ਇੱਕੋ ਹੀ ਚੈਨਲ ਇੱਕ ਐਸਾ ਬੱਚਾ ਜਿਹੜੇ ਕਿਸੇ ਨੂੰ ਓਰੀਜਨਲ ਪੰਜਾਬ ਰੀਅਲ ਪੰਜਾਬ ਔਰ ਪੰਜਾਬੀਅਤ ਦਿਖਾਉਣੀ ਹੋਵੇ ਤਾਂ ਸਿਰਫ ਦੂਰਦਰਸ਼ਨ, ਅਤੇ ਸ਼ਹਿਰਾਂ ਦੇ ਵਿੱਚ ਜਿੱਦੇ ਜਿਹੜੇ ਹਿਸਾਬ ਨਾਲ ਅੱਜ ਕੱਲ੍ਹ ਮਾਡਰਨਾਈਜੇਸ਼ਨ ਦੇ ਨਾਮ 'ਤੇ ਆਪਾਂ ਆਪਣੇ ਸੱਭਿਆਚਾਰ ਤੋਂ ਦੂਰ ਭੱਜੇ ਜਾ ਰਹੇ ਹਾਂ,
ਸ਼ਹਿਰ ਹੀ ਸਗੋਂ ਖੁਦ ਚਾਹੁੰਦੇ ਪਏ ਕਿ ਉਹਨਾਂ ਦੇ ਬੱਚੇ ਇਹ ਚੀਜ਼ਾਂ ਦੇਖਣ ਦੇਖਣ ਉਹਨਾਂ ਨੂੰ ਪਤਾ ਲੱਗੇ ਸਾਡਾ ਸੱਭਿਆਚਾਰ ਕੀ ਹੈ, ਸਾਡਾ ਕਲਚਰ ਕੀ ਹੈ, ਸਾਡਾ ਸਮਾਜ ਕੀ ਹੈ, ਪੰਜਾਬੀਅਤ ਕੀ ਹੈ। ਤੇ ਉਸ ਪੱਖੋਂ ਜੇ ਸਭ ਤੋਂ ਵੱਧ ਕੋਈ ਸੇਵਾ ਕਰ ਰਿਹਾ ਤੇ ਸਭ ਤੋਂ ਵੱਧ ਕੋਈ ਵਧੀਆ ਕੰਮ ਕਰ ਰਿਹਾ ਤੇ ਉਹ ਦੂਰਦਰਸ਼ਨ ਆ, ਤੇ ਉਹ ਜ਼ਰੂਰ ਲੋਕ ਲਰਨ ਕਰ ਰਹੇ ਔਰ ਸੱਚੀ ਗੱਲ ਆ ਬਹੁਤ ਜ਼ਿਆਦਾ ਦੇਖਦੇ ਆ ਲੋਕ। ਅੱਛਾ ਮਿੰਟੋ ਜੀ, ਬਹੁਤ ਸਾਰੀਆਂ ਯਾਦਾਂ ਜਿਹੜੀਆਂ ਬੰਦੇ ਦੀਆਂ ਹੁੰਦੀਆਂ ਨੇ, ਹੁਣ ਦੂਰਦਰਸ਼ਨ ਦੀਆਂ ਯਾਦਾਂ ਜਿਵੇਂ ਤੁਸੀਂ ਸਾਨੂੰ ਦੱਸ ਰਹੇ ਹੋ ਕਿੱਦਾਂ ਕਿੱਦਾਂ ਇੱਥੇ ਕੰਮ ਕਰਦੇ ਸੀ, ਕਿਵੇਂ ਕਿਵੇਂ ਕੀਤਾ ਤੁਸੀਂ ਕੰਮ, ਹੈ ਨਾ। ਤੇ ਬਾਕੀ ਹੋਰ ਵੀ ਸਟੇਜ ਉੱਤੇ ਵੀ ਕਈ ਵਾਰ ਪਰਫੋਰਮੈਂਸ ਕਰਦਿਆਂ ਯਾਦਾਂ ਬਣ ਜਾਂਦੀਆਂ ਨੇ ਬੰਦੇ ਦੀਆਂ, ਕੁਛ ਫਿਲਮ ਦੇ ਵਿੱਚ ਐਕਟ ਕਰਦਿਆਂ ਦੀਆਂ ਕੁਛ ਚੰਗੀ ਯਾਦ ਜਿਹੜੀ ਅੱਜ ਵੀ ਤੁਹਾਡੇ ਦਿਲ ਦੇ ਬਹੁਤ ਲੱਗੇ ਆ, ਉਹ ਸਾਡੇ ਨਾਲ ਸ਼ੇਅਰ ਜ਼ਰੂਰ ਕਰੋ। ਹਾਂ, ਮੈਂ ਇੱਕ ਨਾ ਕਾਫੀ ਵੱਡਾ ਸ਼ੋਅ ਜਿੱਤਿਆ ਸੀਗਾ ਮੈਂ ਪ੍ਰਾਈਵੇਟ ਚੈਨਲ ਤੇ, ਤੇ ਉਹਨਾਂ ਦਾ ਗ੍ਰੈਂਡ ਫਾਈਨਲ ਹੁੰਦਾ ਅੰਮ੍ਰਿਤਸਰ, ਤੇ ਉਹਦਾ ਹੋਣਾ ਸੀ ਤਾਂ ਮੈਂ ਉਹਨਾਂ ਨੂੰ ਮਤਲਬ ਆਈਟਮ ਸੁਣਾਈ ਕਿ ਮੈਂ ਆਈਟਮ ਕਰਾਂਗਾ, ਤੇ ਉਹ ਕਹਿੰਦੇ ਕਰੇਂਗਾ ਤੂੰ ਤੇ ਹਾਰ ਜਾਣਾ ਵਾ। ਉਦੋਂ ਕਾਫੀ ਵੱਡਾ ਪ੍ਰਾਈਜ਼ ਮਨੀ ਵੀ ਸੀਗੀ, ਚੀਜ਼ਾਂ ਸੀਗੀਆਂ, ਤੇ ਮੈਨੂੰ ਸੀਗਾ ਹਾਰ ਜਾਣਾ ਇੱਦਾਂ ਕਿੱਦਾਂ, ਕਿਉਂਕਿ ਮੈਂ ਅੰਮ੍ਰਿਤਸਰ ਰਿਹਾ ਹੋਇਆ, ਮੈਂ 6-7 ਸਾਲ ਕੱਟੇ ਹੋਏ, ਮੈਨੂੰ ਪਤਾ ਉਸ ਜਗ੍ਹਾ ਦਾ ਉੱਥੇ ਕੀ ਕੀ ਚੱਲਦਾ। ਬਟ ਉਹ ਸਮਝਣ ਨਾ ਜਿਹੜੇ ਸਾਹਮਣੇ ਬੈਠੇ ਸੀ ਨਾ, ਉਹ ਕਹਿੰਦੇ ਨਹੀਂ ਨਹੀਂ ਇਹ ਤਾਂ ਇਹ 'ਚ ਲਾਫਟਰ ਨਹੀਂ ਹੈਗਾ, ਹਾਸੇ ਹੁਸੇ ਨਹੀਂ ਪੈਣੇ, ਲੋਕਾਂ ਨੂੰ ਸਮਝ ਨਹੀਂ ਆਉਣੀ ਕੀ ਬੋਲ ਗਿਆ ਤੂੰ। ਮੈਂ ਕੋਈ ਗੱਲ ਨਹੀਂ, ਮੈਨੂੰ ਫਿਰ ਰਿਸਕ ਲੈਣ ਦਾ, ਮੇਰੇ ਕੋਲ ਹੋਰ ਕੁਛ ਨਹੀਂ ਹੈਗਾ ਫਿਲਹਾਲ, ਹੈ ਨਾ। ਉਹ ਕਹਿੰਦੇ ਠੀਕ ਆ। ਅੱਛਾ, ਉਹ ਚੀਜ਼ ਮੈਂ ਕੀਤੀ, ਅਤੇ ਉਦੋਂ ਸਿੱਧੂ ਸਾਹਿਬ ਬੈਠੇ ਸਾਹਮਣੇ, ਉਪਾਸਨਾ ਸਿੰਘ ਮੈਡਮ, ਬਿੰਦੂ ਤਾਰਾ ਸਿੰਘ ਜੀ, ਈਵਨ ਅਮਰਿੰਦਰ ਗਿੱਲ ਜੀ, ਹੈ ਨਾ, ਇਹ ਸਾਰੇ ਬੈਠੇ ਸੀਗੇ ਸਾਹਮਣੇ। ਤੇ ਉਹ ਲਾਈਵ ਹੁੰਦਾ, ਉਹ ਪੂਰੀ 10-20 ਹਜ਼ਾਰ ਦੀ ਆਡੀਅੰਸ ਹੁੰਦੀ ਹੈ। ਅੱਛਾ, ਯੈਸ। ਤੇ ਉਦੋਂ ਮੈਂ ਕੀਤਾ, ਤੇ ਉਹੀ ਚੀਜ਼ ਮੇਰੀ ਸਭ ਤੋਂ ਵੱਧ ਛਾਈ, ਤੇ ਉਹਦੇ ਕਰਕੇ ਮੈਂ ਉਹ ਜਿੱਥੇ ਵੀ ਗਿਆ ਹੋਣਾ ਕਿਆ ਬਾਤ ਹੈ। ਤੇ ਜਿੱਥੇ ਕੋ ਕੇ ਮੈਂ ਛੋਟੀ ਜੀ ਚੀਜ਼, ਹਾਂਜੀ ਹਾਂਜੀ ਜ਼ਰੂਰ ਕਰਕੇ ਦੱਸੋ ਸਾਨੂੰ। ਉਹ ਇਦਾਂ ਸੀਗਾ, ਉਹ ਸੀਗੀ ਅੰਮ੍ਰਿਤਸਰ ਦੇ ਉੱਤੇ। ਅੱਛਾ, ਅੰਮ੍ਰਿਤਸਰ ਸ਼ਹਿਰ ਮੈਂ ਤੇ ਚਲੋ ਪੜਿਆ ਸਾਂ ਉੱਥੇ ਤਾਂ ਰਹਿੰਦਾ ਸੀ, ਬਟ ਹਰ ਕੋਈ ਅੰਮ੍ਰਿਤਸਰ ਜ਼ਰੂਰ ਜਾਂਦਾ ਸ਼੍ਰੀ ਹਰਿਮੰਦਰ ਸਾਹਿਬ ਕਰਕੇ। ਤੇ ਦੁਨੀਆਂ ਦਾ ਹਰ ਸ਼ਖਸ ਪੰਜਾਬੀ, ਈਵਨ ਹੁਣ ਤੇ ਕੋਈ ਵੀ ਇੰਡੀਆ ਦਾ, ਹਰ ਕੋਈ ਬੰਦਾ ਅੰਮ੍ਰਿਤਸਰ ਜ਼ਰੂਰ ਗਿਆ। ਅੰਮ੍ਰਿਤਸਰ ਦੇ ਵਿੱਚ ਜਾਓ ਨਾ, ਕਹਿੰਦਾ ਅੰਮ੍ਰਿਤਸਰ ਸ਼ਹਿਰ ਇੱਕ ਐਸਾ ਸ਼ਹਿਰ ਆ, ਅੰਮ੍ਰਿਤਸਰ ਦੇ ਵਿੱਚ ਇੱਕ ਗੇਟ ਆ ਹਾਥੀ ਗੇਟ, ਪਰ ਉੱਥੇ ਇੰਨੀ ਟ੍ਰੈਫਿਕ ਹੁੰਦੀ ਮੋਟਰਸਾਈਕਲ ਨੂੰ ਨਹੀਂ ਲੰਘਦਾ, ਕਹਿਣੀ ਹਾਥੀ ਗੇਟ, ਹਾਂ ਨਾ ਰੱਖਿਆ ਹਾਥੀ ਗੇਟ। ਅੰਮ੍ਰਿਤਸਰ ਦੇ ਵਿੱਚ ਇੱਕ ਗੇਟ ਆ ਹਾਲ ਗੇਟ, ਪਰ ਉਹਦੇ ਅੰਦਰ ਜਾਓ ਨਾ, ਇੰਨਾ ਬੁਰਾ ਹਾਲ ਹੁੰਦਾ ਤੁਹਾਨੂੰ ਮੱਕੀ ਦੱਸਾਂ, ਇੰਨਾ ਅੱਗੇ ਪਿੱਛੇ ਮੋਟਰਸਾਈਕਲ ਲਾਏ ਹੁੰਦੇ ਲੋਕਾਂ। ਅੱਛਾ, ਸਭ ਤੋਂ ਫੇਮਸ ਚੀਜ਼ ਆ ਅੰਮ੍ਰਿਤਸਰ ਦਾ ਕੁਲਚਾ, ਡਾਡਾ ਵੱਡਾ ਕੁਲਚਾ, ਮਤਲਬ ਕਈ ਵਾਰੀ ਤਾਂ ਕੁਲਚਾ ਐਡਾ ਵੱਡਾ ਬਣਾ ਦਿੰਦੇ ਆ, ਉਹ 'ਚ ਤੁਸੀਂ ਸਰਦੀਆਂ 'ਚ ਬੱਚਾ ਲਪੇਟ ਸਕਦੇ ਹੋ, ਤੁਹਾਨੂੰ ਠੰਡ ਲੱਗੂਗੀ। ਅੰਮ੍ਰਿਤਸਰ ਦੇ ਵਿੱਚ ਤੁਸੀਂ ਬੱਸ ਸਟੈਂਡ ਦੇ ਉਤਰੋ, ਬੱਸ ਸਟੈਂਡ ਤੋਂ ਉਤਰ ਕੇ ਜਿੱਧਰ ਮਰਜ਼ੀ ਝਾਤੀ ਮਾਰੋ, ਹਰ ਪਾਸੇ ਇੱਕੋ ਆਵਾਜ਼ ਆਉਂਦੀ ਹੈ, ਛਾਟਾ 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 ਉਹ ਆਟੋ ਆ, ਛਾਟਾ ਮੋੜ ਪਤਾ ਕੀ ਹੈ, ਛਾਟੇ ਵੱਲ ਜਿਹੜੇ ਆਟੋ ਜਾਂਦੇ ਨਾ ਰਸਤੇ 'ਚ, ਉਹ ਮੇਨ ਰੋਡ ਆ ਅੰਮ੍ਰਿਤਸਰ ਦਾ। ਅੱਛਾ, ਉੱਥੇ ਮਤਲਬ ਰੇਲਵੇ ਸਟੇਸ਼ਨ, ਖਾਲਸਾ ਕਾਲਜ ਅੰਮ੍ਰਿਤਸਰ, ਖਾਲਸਾ ਕਾਲਜ ਫਾਰ ਵੁਮੈਨ, ਡੀ ਏ ਵੀ ਕਾਲਜ, ਹਿੰਦੂ ਕਾਲਜ, ਜਿੰਨੇ ਵੀ ਯੂਨੀਵਰਸਿਟੀ, ਬਿਊਟੀ ਮਾਰਕੀਟ, ਟਾਰੀ ਰੋਡ, ਸਾਰਾ ਉਹੀ ਰੋਡ ਆ। ਉਹ ਛਾਟੇ ਤੱਕ ਜਾਂਦੇ ਤਾਂ ਛਾਟਾ ਬਹੁਤ ਫੇਮਸ ਆ। ਅੱਛਾ, ਉਹ ਆਟੋ ਵਾਲੇ ਕੀ ਹੁੰਦੇ ਆ, ਆਟੋ ਵਾਲੇ ਜਿਹੜੇ ਆ ਉਹਨਾਂ ਨੂੰ ਲਾਲਚ ਹੁੰਦਾ ਵਾ ਕਿ ਸਵਾਰੀ ਵੱਧ ਤੋਂ ਵੱਧ ਬਿਠਾ ਲਓ, ਹੈ ਨਾ, ਬੜੇ ਪਿਆਰੇ ਲੋਕ ਹੁੰਦੇ ਆ ਉਹਨਾਂ ਦਾ। ਉਹ ਜਾਂਦੇ ਕਹਿੰਦੇ ਛਾਟਾ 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 ਛਾਟਾ, ਕਹਿੰਦਾ ਭਾਈ ਜਗ੍ਹਾ ਨਹੀਂ, ਕਿਹੜੀ ਗੱਲ, ਬੈਠਾ ਬੈਠਾ ਛਾਟਾ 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 ਛਾਟਾ, ਬੈਠਾ ਭਾਈ ਬੈਠਾ, ਭਾਈ ਜਗ੍ਹਾ ਨਹੀਂ, ਬੈਠਾ ਤਾਂ ਹੁਣ ਦੋ ਜਣੇ ਇੱਧਰ ਬੈਠੇ, ਦੋ ਜਣੇ ਇੱਧਰ ਬੈਠੇ, ਛਾਟਾ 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 ਛਾਟਾ, ਕਹਿੰਦਾ ਭਾਈ ਜਗ੍ਹਾ ਨਹੀਂ, ਉਹ ਕਿਹੜੀ ਗੱਲ, ਬੈਠੋ ਮਹਾਰਾਜ, ਬੈਠੋ ਨਾਲ ਜਾਓ, ਛਾਟਾ ਛਾਟਾ ਛਾਟਾ। ਉਹ ਕਿਸੇ ਵੇਲੇ ਤਾਂ ਇੱਦਾਂ ਲੱਗਦਾ ਵੀ ਆਟੋ ਬਿਨਾਂ ਡਰਾਈਵਰ ਤੋਂ ਜਾਣ ਡਿਆ। ਮੈਂ ਕਹਿੰਦਾ ਡਰਾਈਵਰ ਦਾ ਬੱਸ ਨਹੀਂ ਚੱਲਦੇ ਨੇ, ਤੇ ਸਵਾਰੀਆਂ ਨੂੰ ਕਹਿੰਦੇ ਭਾਈ ਤੁਸੀਂ ਬੈਠੋ, ਮੈਂ ਪਿਛਲਾ ਮੈਂ ਆ ਜਾਂਦਾ। ਨਹੀਂ ਕਚਹਿਰੀ ਵੇਖਣਾ, ਕਚਹਿਰੀ ਨਾਲੇ ਮੋੜ ਕੱਟ ਕੇ ਕਚਹਿਰੀ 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 ਕਚਹਿਰੀ। ਸੋ ਗੱਲ ਕੁਛ ਸਫ਼ਰ ਕੀਤਾ, ਹਰ ਬੰਦੇ ਨੇ ਆਟੋ ਸਫ਼ਰ ਕੀਤਾ ਹੁੰਦਾ ਉੱਥੇ ਜਾ ਕੇ, ਉਹ ਮੈਨੂੰ ਪਤਾ ਸੀਗਾ, ਔਰ ਇਹ ਚੀਜ਼ ਇੰਨੀ ਛਾਈ ਉੱਥੇ, ਹੈਨਾ, ਲੋਕ ਇੰਨੇ ਖੁਸ਼ ਹੋਏ ਕਿਉਂਕਿ ਹਰ ਕਿਸੇ ਨਾਲ ਰਿਲੇਟਡ ਆ। ਮੈਨੂੰ ਲੱਗਦਾ ਕਾਮੇਡੀ ਔਰ ਹਾਸਾ ਡਿੱਠਾ ਜੋਕਸ ਜ਼ਰੂਰੀ ਨਹੀਂ ਹੁੰਦਾ ਵੀ ਚੁਟਕਲੇ ਹੁੰਦੇ ਜਾਂ ਵਟ, ਤੁਸੀਂ ਨੋਰਮਲ ਗੱਲਾਂ ਜਿਹੜੀਆਂ ਕਿ ਲੋਕਾਂ ਦੇ ਨਾਲ ਸੰਬੰਧਿਤ ਨੇ, ਜਿਹਦੇ ਵਿੱਚ ਲੋਕ ਵਿਚਰੇ ਹੋਏ ਆ, ਜੇ ਤੁਸੀਂ ਉਹਨੂੰ ਤਰੀਕੇ ਨਾਲ ਸੁਣਾਓਗੇ ਤਾਂ ਲੋਕ ਬੜਾ ਇੰਜੋਏ ਕਰਦੇ ਉਸ ਚੀਜ਼ ਨੂੰ, ਮਜ਼ਾ ਲੈਂਦੇ ਕਿ ਜੇ ਸਾਡੀ ਗੱਲ ਹੋਈ ਆ। ਛੋਟੀ ਜਿਹੀ ਸੀ ਗੱਲ, ਮਤਲਬ ਜਦੋਂ ਵੀ ਕੁਛ ਇਦਾਂ ਦਾ ਕਰਦੇ ਹੋ ਤੇ ਇਹੀ ਸੋਚ ਕੇ ਕਰਦੇ ਹੋ ਕਿ ਲੋਕਾਂ ਦੇ ਨਾਲ ਜੁੜੀਆਂ ਹੋਈਆਂ ਇਹ ਗੱਲਾਂ ਹੁੰਦੀਆਂ ਨੇ, ਤੇ ਉਹਨਾਂ ਵਿੱਚ ਜ਼ਿਆਦਾ ਰਸ ਆਉਂਦਾ ਹੈ ਨਾ। ਕਿਉਂਕਿ ਮੈਨੂੰ ਲੱਗਦਾ ਕਿ ਮੈਂ ਕਿਉਂ ਖੁਸ਼ ਹੋਵਾਂਗਾ, ਮੈਂ ਤੁਹਾਡੇ ਨਾਲ ਬੈਠਾ ਕਿਉਂਕਿ ਤੁਸੀਂ ਮੇਰੀ ਗੱਲ ਕਰ ਰਹੇ ਹੋ। ਹਾਂਜੀ, ਮੈਂ ਅੰਦਰੋਂ ਖੁਸ਼ ਹੋ ਰਿਹਾ। ਹਾਂ,
एक फैक्टर आ साइकोलॉजी आ इट मीन जे मैं कोई भी काम करना किसी ने कोई भी काम करना जिन्ना वास्ते तुसी कर रहे जेड़े काम नु कर रहे हो ਉਹਨਾਂ ਨਾਲ ਸੰਬੰਧਿਤ ਕਰੋਗੇ ਤੇ ਉਹ ਜ਼ਿਆਦਾ ਵਧੀਆ ਹੋਏਗਾ ਔਰ ਉਹ ਜ਼ਿਆਦਾ ਵਧੀਆ ਐਕਸੈਪਟ ਵੀ ਕਰਨਗੇ ਖੁਸ਼ ਹੋਣਗੇ ਸੋਹਣੀ ਗੱਲ ਬਹੁਤ ਸੋਹਣੀ ਗੱਲ ਹੈ ਉਹ ਚੀਜ਼ ਆ ਹਾਂ ਇਹੀ ਲੱਗਦਾ ਹੈ ਕਿ ਜਿਹੜੀ ਤੁਸੀਂ ਇਹ ਗੱਲ ਕਹੀ ਹੈ ਤਾਂ ਹੀ ਇੰਨੀਆਂ ਸਾਰੀਆਂ ਫਿਲਮਾਂ ਦੇ ਵਿੱਚ ਤੁਸੀਂ ਆਪਣਾ ਕਿਰਦਾਰ ਨਿਭਾਇਆ ਔਰ ਲੋਕਾਂ ਨੂੰ ਹੱਸ-ਹੱਸ ਕੇ ਜਿਹੜਾ ਹੈਗਾ ਉਹ ਟਿੱਡੀ ਪੀੜਾ ਪਾਈਆਂ ਪਹਿਲੀ ਫਿਲਮ ਮੈਂ ਕੀਤੀ ਸੀ 2010 ਦੇ ਵਿੱਚ ਅੱਛਾ ਮਰਹੂਮ ਰਾਜ ਬਰਾੜ ਜੀ ਦੇ ਨਾਲ ਜੀ ਉਹ ਵੀ ਦੂਰਦਰਸ਼ਨ ਤੋਂ ਹੈ ਨਾ ਕਿੰਨੇ ਫੇਮਸ ਹੋਏ ਗਾਣੇ ਗਾ ਕੇ ਉਹ ਹੁਣ ਇਸ ਦੁਨੀਆ 'ਚ ਨਹੀਂ ਨੇ ਪਰ ਉਹ ਬਾ ਕਮਾਲ ਆਰਟਿਸਟ ਬਾ ਕਮਾਲ ਇਨਸਾਨ ਸੀ ਇਨਸਾਨ ਸੀ ਹਾਂ ਤੇ ਉਹਨਾਂ ਨਾਲ ਮੈਂ ਫਿਲਮ ਕੀਤੀ ਸੀ ਫਰਸਟ ਜਵਾਨੀ ਜਿੰਦਾਬਾਦ ਫਿਰ ਮੈਂ ਕੀਤੀ ਮੁੰਡਿਆਂ ਤੋਂ ਬਚ ਕੇ ਰਹੀ ਫਿਰ ਕੈਨੇਡਾ ਦੀ ਫਲਾਈਟ ਫਿਰ ਹੁਣੇ ਕੀਤੀ ਸੀ ਡੰਗਰ ਡਾਕਟਰ ਜੈਲੀ 15 ਲੱਖ ਕਦੋਂ ਆਊਗਾ ਇੱਕ ਕੀਤੀ ਸੀ ਕੈਰੀ ਓਨ ਕੱਟਾ ਕੁਆਰੰਟੀਨ ਦਾ ਸ਼ੌਕੀਨ ਤੇ ਹੁਣ ਜਿਹੜੀਆਂ ਆਉਣ ਵਾਲੀਆਂ ਉਹ 'ਚ ਜਵਾਈ ਪਾਈ ਹੈ ਬਾਪੂ ਚੜ ਗਿਆ ਘੋੜੀ ਸਿਰੇ ਦੇ ਵਿਹਲੇ ਕਰ ਰਹੇ ਹਾਂ ਬਾਕੀ ਹੋਰ ਸ਼ੋਜ਼ ਤਾਂ ਕਾਫੀ ਸਾਰੇ ਆ 10 ਤੋਂ ਵੱਧ ਮਤਲਬ 11 12 13 14 ਫਿਲਮਾਂ ਦੇ ਵਿੱਚ ਅਸੀਂ ਹਰ ਚੈਨਲ ਤੇ ਜਿਵੇਂ ਹਿੰਦੀ ਚੈਨਲਸ ਤੇ ਵੀ ਔਰ ਪੰਜਾਬੀ ਚੈਨਲਸ ਤੇ ਅਛੋ ਅਸੀਂ ਦੇਖਦੇ ਰਹਿੰਦੇ ਆ ਤੁਹਾਨੂੰ ਔਰ ਹੋਰ ਵੀ ਕਰਾਂਗੇ ਹੁਣ ਹਾਂ ਜ਼ਰੂਰ ਹੁਣ ਮੈਨੂੰ ਮੇਰੇ ਮਨ 'ਚ ਵੀ ਇੱਕ ਐਜ਼ ਐਨ ਆਰਟਿਸਟ ਲਾਲਚ ਇਸ ਚੀਜ਼ ਦਾ ਵੀ ਮੈਂ ਨਾ ਥੀਏਟਰ ਬਹੁਤ ਕੀਤਾ ਹਾਂ 3-4 ਸਾਲ ਮੈਂ ਥੀਏਟਰ ਕੀਤਾ ਥੀਏਟਰ ਪਲੇ ਕੀਤੇ ਆ ਸੋ ਮੈਂ ਕਦੇ ਮੈਂ ਮਤਲਬ ਸੀਰੀਅਸ ਐਕਟਿੰਗ ਮੈਨੂੰ ਜ਼ਿਆਦਾ ਮਜ਼ਾ ਆਉਂਦਾ ਕਰਨ 'ਚ ਪਰ ਉਹ ਕਦੇ ਮੌਕਾ ਨਹੀਂ ਮਿਲਿਆ ਜ਼ਿਆਦਾ ਤੇ ਹੋਇਆ ਕਿ ਵੀ ਕਾਮੇਡੀ ਦੇ ਵੱਲ ਹੁਣ ਪੈਸਾ ਤੇ ਲਵੀ ਕਾਮੇਡੀ 'ਚੋਂ ਮਿਲਣ ਲੱਗ ਪਿਆ ਫਿਰ ਕੀ ਹੁੰਦਾ ਜੇ ਤਰਫ ਬੰਦੇ ਦਾ ਹੈ ਨਾ ਪ੍ਰੋਫੈਸ਼ਨਲ ਹੋ ਜੇ ਕੰਮ ਪੈਸੇ ਪੱਖੋਂ ਵੀ ਫਿਰ ਉਧਰ ਜ਼ਿਆਦਾ ਧਿਆਨ ਹੋ ਜਾਂਦਾ ਵਾ ਕਿਉਂਕਿ ਜ਼ਿੰਦਗੀ ਗੁਜ਼ਾਰਨ ਵਾਸਤੇ ਪੈਸਾ ਜ਼ਰੂਰੀ ਹੈ ਹਾਂ ਬਿਲਕੁਲ ਸਹੀ ਕਾਮੇਡੀ ਵੱਲ ਹੋ ਗਿਆ ਸੀਗਾ ਤੇ ਮੈਂ ਪਲੇ ਬੜੇ ਕੀਤੇ ਮੈਨੂੰ ਮੇਰਾ ਬੜਾ ਮਜ਼ਾ ਆਉਂਦਾ ਮੇਰੀ ਇੱਛਾ ਇਹ ਹੈ ਕਿ ਮੈਂ ਕੁਛ ਨਾ ਕੁਛ ਡਿਫਰੈਂਟ ਕੈਰੈਕਟਰ ਜਾਂ ਡਿਫਰੈਂਟ ਰੋਲਸ ਵੀ ਕਰਾਂ ਸੋ ਕਾਮੇਡੀ ਦੇ ਨਾਲ ਨਾਲ ਹੁਣ ਕੋਸ਼ਿਸ਼ ਕਰਾਂਗੇ ਡਿਫਰੈਂਟ ਕੈਰੈਕਟਰ ਤੇ ਡਿਫਰੈਂਟ ਰੋਲ ਦੀ ਗੱਲ ਕੀਤੀ ਹੈ ਤੁਹਾਡੀ ਇੱਕ ਜਿਹੜੀ ਭਾਸ਼ਾ ਹੈ ਨਾ ਕੰਜੂਸ ਜਿਹੜਾ ਇੱਕ ਕੈਰੈਕਟਰ ਤੁਸੀਂ ਪਲੇ ਕੀਤਾ ਸੀ ਉਹਦੇ ਵਿੱਚ ਭਾਸ਼ਾ ਜਿਹੜੀ ਹੈ ਬਨਵਾਰੀ ਲਾਲ ਵਾਲੀ ਹੈ ਨਾ ਦੀਨਾਨਗਰ ਵਾਲਾ ਹਾਂ ਕਿਹ ਲਾਦਾ ਮੀਆਂ ਖਾਦਾ ਇਹ ਕਲਿੱਪ ਦੇਖਿਓ ਫਿਰ ਤੁਗੀ ਮੈਂ ਤੋ ਤੁਸੀਂ ਮੈਂ ਤੁਸੀਂ ਸੁਣਾਉਣਾ ਮੈਂ ਕੀ ਗੱਲਾਂ ਹੁੰਦੀਆਂ ਆਓ ਕਲਿੱਪ ਦੇਖੀਏ ਪਹਿਲਾਂ ਆਓ ਫਿਰ ਅਸੀਂ ਵੀ ਕਲਿੱਪ ਦੇਖਦੇ ਹਾਂ ਕੰਜੂਸ ਦਾ ਇੱਕ ਮਿੰਟ ਸਿੰਧੋ ਇਹ ਸ਼ਕੁੰਤਲਾ ਇਹ ਸ਼ਕੁੰਤਲਾ ਕਿਉਂ ਰੋਲਾ ਪਾਇਆ ਕਰਦੇ ਆ ਸ਼ਿੰਦੋ ਤੂੰ ਹੋਇਆ ਕਰਦੀ ਹੈ ਆਹੋ ਮੈਂ ਹੀ ਹੋਇਆ ਕਰਦੀ ਹਾਂ ਤੇ ਜੋ ਹੁਣ ਤੁਹਾਡੇ ਨਾਲ ਹੋਇਆ ਕਰਦਾ ਨਾ ਉਹ ਵੇਖੋ ਕੀ ਬਣਦਾ ਤੁਹਾਡੇ ਨਾਲ ਸਿੰਦੋ ਕੀ ਕਰ ਲਿਆ ਕਰਦੀ ਹੈ ਇਹ ਪੈਸੇ ਪੈਸੇ ਕਰਿਆ ਕਰਦੀ ਹੈ ਹੋ ਜਾਣਗੇ ਪੈਸੇ ਧੇਲੇ ਦੀ ਕਿਹੜੀ ਗੱਲ ਇਹ ਕਰਦੀ ਹੈ ਇਹ ਦੱਸ ਠੰਡਾ ਪੀਏਂਗੀ ਕਿ ਗਰਮ ਹੈ ਸਪੀਕਰ ਦੇ ਕੋਲ ਸਹੀ ਤੁਸੀਂ ਇਦਾਂ ਕਰੋ ਠੰਡਾ ਗਰਮ ਦੋਵੇਂ ਲੈ ਦੋਵੇਂ ਸ਼ਕੁੰਤਲਾ ਇਹ ਕਰ ਇਹ ਫ੍ਰਿਜ ਵਿੱਚੋਂ ਇੱਕ ਗਲਾਸ ਠੰਡਾ ਤੇ ਗੀਜ਼ਰ ਦਾ ਵਿੱਚੋਂ ਨਾ ਇੱਕ ਗਲਾਸ ਗਰਮ ਪਾਣੀ ਦਾ ਭਰੀ ਕੇ ਲਿਆ ਕਿਆ ਬਾਤ ਹੈ ਬਹੁਤ ਖੂਬਸੂਰਤ ਇੱਕ ਕਰੈਕਟਰ ਜਿਹਦੇ ਵਿੱਚ ਆਵਾਜ਼ਾਂ ਵੀ ਕੱਢ ਕੱਢ ਕੇ ਤੁਸੀਂ ਜਿਹੜੀਆਂ ਹੈਗੀਆਂ ਉਹਦੇ ਵਿੱਚ ਵੀ ਹਾਸੇ ਪੈਦਾ ਕੀਤੇ ਅੱਛਾ ਕ੍ਰੀਏਟਿਵ ਡਾਇਰੈਕਟਰ ਦੇ ਤੌਰ 'ਤੇ ਵੀ ਤੁਸੀਂ ਮਾਫੀ ਚਾਹੁੰਦੀ ਕ੍ਰੀਏਟਿਵ ਰਾਈਟਰ ਦੇ ਤੌਰ 'ਤੇ ਵੀ ਤੁਸੀਂ ਕੰਮ ਕੀਤਾ ਹੈ ਬਹੁਤ ਸਾਰੀਆਂ ਸਕ੍ਰਿਪਟ ਤੁਸੀਂ ਆਪ ਖੁਦ ਬਣਾਈਆਂ ਨੇ ਇਹ ਰੁਝਾਨ ਕਿੱਦਾਂ ਹੋਇਆ ਅਤੇ ਸਕ੍ਰਿਪਟ ਰਾਈਟਿੰਗ ਦਾ ਮਤਲਬ ਕਿੱਦਾਂ ਕੀ ਕਰਦੇ ਹੋ ਕੀ ਤੁਹਾਨੂੰ ਉਸ ਸਮੇਂ ਲੱਗਦਾ ਹੁੰਦਾ ਹੈ ਕਿ ਹਾਂ ਮੈਂ ਇਹ ਚੀਜ਼ਾਂ ਨੂੰ ਕਿਵੇਂ ਕਰ ਸਕਦਾ ਹਾਂ ਉਹ ਮੈਨੂੰ ਇਹ ਲੱਗਦਾ ਕਿ ਉਹ 'ਚ ਮੇਰੀ ਐਜੂਕੇਸ਼ਨ ਮੇਰੇ ਕੰਮ ਆਉਂਦੀ ਆ ਅੱਛਾ ਮੈਂ ਐਜੂਕੇਸ਼ਨ ਜਿਹੜੀ ਕੀਤੀ ਹੋਈ ਆਪਣਾ ਜਦੋਂ ਮੈਂ ਐਮਐਸਸੀ ਬੋਟਨੀ ਕਰਦਾ ਉਹਦੇ ਨਾਲ ਸਾਨੂੰ ਬਹੁਤ ਜ਼ਿਆਦਾ ਕਿਹਨੂੰ ਕਹਿੰਦੇ ਫਾਈਲਸ ਬਣਾਉਣੀਆਂ ਪੈਂਦੀਆਂ ਸੀਗੀਆਂ ਅਤੇ ਬਹੁਤ ਸਾਰੀਆਂ ਅਸਾਈਨਮੈਂਟਸ ਪ੍ਰਪੇਅਰ ਕਰਨੀਆਂ ਪੈਂਦੀਆਂ ਸੀ ਉਹ ਲਿਖਣ ਦੀ ਬੜੀ ਆਦਤ ਪਈ ਹੋਈ ਸੀ ਸੋਚ ਸੋਚ ਕੇ ਚੀਜ਼ਾਂ ਨੂੰ ਹੈ ਨਾ ਅਤੇ ਜਦੋਂ ਫਿਰ ਇੱਧਰ ਰੁਝਾਨ ਹੋਇਆ ਲਿਖਣ ਵੱਲ ਆਪਣਾ ਕਾਮੇਡੀ ਕਰਨ ਵੱਲ ਫਿਰ ਆਟੋਮੈਟਿਕਲੀ ਆਦਤ ਪਈ ਹੋਈ ਆ ਮੇਰੀ ਕੋਸ਼ਿਸ਼ ਖੁਦ ਵੀ ਹੁੰਦੀ ਵੀ ਜ਼ਿਆਦਾ ਤੋਂ ਜ਼ਿਆਦਾ ਉਹ 'ਚ ਖੁਦ ਮਸਾਲਾ ਪਾਵਾਂ ਕਿਉਂਕਿ ਮੈਨੂੰ ਇਹ ਲੱਗਦਾ ਕਿ ਮੈਨੂੰ ਪਤਾ ਸ਼ਾਇਦ ਮੈਂ ਕੀ ਜ਼ਿਆਦਾ ਬੈਟਰ ਕਰ ਸਕਦਾ ਹਾਂ ਨੋ ਡਾਊਟ ਦੂਸਰੇ ਦੀਆਂ ਲਿਖੀਆਂ ਵੀ ਸਕ੍ਰਿਪਟਾਂ ਬਹੁਤ ਕਰਦੇ ਆ ਮੇਰੇ ਦੋਸਤ ਤਾਂ ਬਹੁਤ ਪਿਆਰਾ ਮਨੋਜ ਸਭਰਵਾਲ ਤੇ ਉਹ ਬਹੁਤ ਅੱਛਾ ਸਕ੍ਰਿਪਟ ਰਾਈਟਰ ਉਹਦੇ ਕੋਲ ਮੈਂ ਸਕ੍ਰਿਪਟ ਰਾਈਟਿੰਗ ਦੀ ਕਾਫੀ ਚੀਜ਼ਾਂ ਲਰਨ ਕੀਤੀਆਂ ਵਾ ਹੈ ਨਾ ਉਹਦੇ ਨਾਲ ਰਿਹਾ ਮੈਂ 3-4 ਸਾਲ ਬੰਬੇ ਤੇ ਬੜਾ ਪਿਆਰਾ ਇਨਸਾਨ ਆ ਬਹੁਤ ਉਹਨੇ ਇੱਕ ਟਾਈਮ ਦੇ ਆ ਕੇ ਮੈਨੂੰ ਮੋਟੀਵੇਟ ਵੀ ਕੀਤਾ ਸੀ ਇਸ ਚੀਜ਼ ਨੂੰ ਲੈ ਕੇ ਤੇ ਉਹ ਸਕ੍ਰਿਪਟ ਰਾਈਟਿੰਗ ਕੀ ਆ ਵੀ ਆਟੋਮੈਟਿਕਲੀ ਇੱਕ ਹੁਣ ਹੈਬਿਟ ਬਣ ਗਈ ਆ ਕਿ ਜੇ ਕੋਈ ਸਕ੍ਰਿਪਟ ਦਿੰਦਾ ਵੀ ਹੈ ਨੋ ਡਾਊਟ ਬੜੀ ਸੋਹਣੀ ਲਿਖਦੇ ਨੇ ਬਟ ਮੈਨੂੰ ਤਾਂ ਮੈਂ 4 ਗੱਲਾਂ 2 ਮੈਂ ਆਪਣੇ ਵੱਲੋਂ ਵੀ ਵਿੱਚ ਪਾ ਲਵਾਂ ਜਿਹੜੀਆਂ ਕਿ ਪਰ ਮੈਂ ਹਮੇਸ਼ਾ ਕੋਸ਼ਿਸ਼ ਮੇਰੀ ਇਹੀ ਹੁੰਦੀ ਹੈ ਜਿਹੜਾ ਵੀ ਕੋਈ ਹੁੰਦਾ ਮੈਂ ਉਹਨੂੰ ਦੱਸਦਾ ਜ਼ਰੂਰ ਹੈ ਕਿ ਇਹ ਮੈਂ ਪਾ ਸਕਦਾ ਕਿਉਂਕਿ ਅਗਲੇ ਨੂੰ ਲੱਗੂਗਾ ਤੇ ਜੇ ਵਧੀਆ ਹੋਊਗਾ ਅਗਲਾ ਮਨਾ ਵੀ ਨਹੀਂ ਕਰੂਗਾ ਸੋ ਇਹ ਚੀਜ਼ ਆਟੋਮੈਟਿਕਲੀ ਹੁੰਦਾ ਹੈਬਿਟ ਬਣ ਗਈ ਹੈ ਬਹੁਤ ਸੋਹਣੀ ਗੱਲ ਹੈ ਕਿ ਤੁਸੀਂ ਹਮੇਸ਼ਾ ਹਰ ਸਟੇਜ ਉੱਤੇ ਸਿੱਖਦੇ ਹੋ ਹਨਾ ਤੇ ਬਸ ਸਮਾਂ ਸਾਡੇ ਕੋਲ ਬਹੁਤ ਹੀ ਘੱਟ ਰਹਿ ਗਿਆ ਹੈ ਔਰ ਪਤਾ ਹੀ ਨਹੀਂ ਲੱਗਿਆ ਕਿ ਗੱਲਾਂ ਬਾਤਾਂ 'ਚ ਕਿਵੇਂ ਨਿਕਲ ਗਿਆ ਜਾਂਦੇ ਜਾਂਦੇ ਹੋਏ ਇੱਕ ਛੋਟਾ ਜਿਹਾ ਨਮੂਨਾ ਅਸੀਂ ਦੇਖਣਾ ਚਾਹੁੰਦੇ ਆ ਤੁਹਾਡੀ ਕਾਮੇਡੀ ਦਾ ਔਰ ਫਿਰ ਅਸੀਂ ਤੁਹਾਨੂੰ ਦੇਵਾਂਗੇ ਆਗਿਆ ਠੀਕ ਹੈ ਸੋ ਅਸੀਂ ਹੈ ਨਾ ਪੰਜਾਬੀ ਲੋਕ ਬੈਠੇ ਹਾਂ
सो पंजाबियों की गल कर लेने, पंजाबी बड़े प्यारे लोग होंगे, पंजाबी सिर्फ दो काम करते हैं, पहला कोई काम नहीं करते काम करते पर वो करते इदा कि इदा लगता काम किया ही नहीं, हर काम इन्हें इंजॉय होकर करते हैं अच्छा। लगता काम किया ही नहीं है ना। दूसरा वो काम जरूर करते जितों मना किया हों, ये साड़ी आदत है, कितने भी लिखा है दुनिया से डू नॉट टच जरूर टच करके देख तो कई बार ऐसा टच जिंदगी का सैकंड लास्ट टच बन जाता है। स्पीड ब्रेकर होएगा ना गड्डी हौली नहीं करते, फास्ट कर लेते हैं, कर दे देखिए जंप किड्डे के पीछे भी उनकी इमेजिनेशन आ जंप नहीं करने सही सोचते ने, वो कहते चलो शाकर चेक हो रहे गड्डी सही अज भुलेखा कड़ता मैनू लगा सी शायद जंप असी चेक कर दे कई बार की होंगे अच्छा जब कभी भी देख लो पंजाबियों की करी बस खाई पी भी ऐश करी दी और मारा की करे खाई पी भी ऐश करी यार वो तो ठीक है खान पीन आता कितों है उत्तों डिगदा दसो ना की करते हो कोई भी चीज आ जे पंजाबी को चार पैसे घट भी ने वह भी हमेशा खिड़े मत्थे ही होगा खुश ही होगा तो मैं लगता भी साढ़े डी एन ए चा पंजाबियों के खुश रहना क्योंकि इतने एक होर चीज़ आ इतने बंदा भुखा नहीं रह सकता क्योंकि रब ने पंजाब नू उपजाऊ धरती दिती है इन्ना क इतने अनाज हैगा मैं कहना ये अगले 10 साल तक पूरी दुनिया नू रोटी खवा सकते हैं और जगह जगह से गुरु नानक देव जी के नाम से लंगर लगा होंदा सो कुछ नहीं भी कोई करता भुखा नहीं रह सकता पंजाब चा बिल्कुल सो ये बड़ी खास गल है और बहुत बहुत मुबारक दें फ्यूचर प्रोजेक्ट नू और परमात्मा अगे ही अरदास करांगे कि तुसीं दिन दुगनी रात चौगनी तरक्की करो और अपने जिहड़े दूरदर्शन इस तरह ही प्यार करते रहो। आए तुसीं साडे स्टूडियो विच गल्लां बातां कीतियां हासे पाए बहुत बहुत शुक्रिया। थैंक यू।